एआरपी 1550 AM ते तुहाडा स्वागत है। मैं तुहाडा मेजबान हरजीत सिंह गिल। 12:49 हो गए ते 10 जनवरी है वरा 2022 का सोमवार है। 27/553 निका हार्दिक स्वागत है। अज दी लोक सभा दे विच अहम घटनावां गल्लां बातां गीत संगीत सुलग दे मसलां ते गल्लबात ते विषय दो ने छोटे छोटे तुहाडे नाल विचारू तुसी शामिल होना 1 847 247 1550 1844 247 1550 दी मेट आबरू मजहबां दे बंधन तोड़ के सूरज शहीदी चढ़ रहा है ऐन पहाड़ सामने मिंबर मस्जिदा कोई बाणिया नू पढ़ रहा और मंदिरा चो आ रही है महक भिजी आवाज दे विच सद कोई अजान दी किते मठ दे विचों पढ़ रहा है बोध भिक्षु वजद अंदर आयत होई कुरान दी कोई हवन कुंडा दे मंत्रा दी अगन सुची हथ ते रख गिरजिया विच वड़ रहा ऐन पहाड़ों सामने मिंबर मस्जिदा दा कोई बाणिया नू पढ़ रहा खिल रही है रोशनी इंसानियत दे पेज चो कुफरा दे नेरे चीर के फौत हो गए वैर दे सब रंग नस्लां चलियां कठियां होके पीर दे ते पंछियां दा झुंड कोई बन के अहराम नू अज बिंदगी विच खड़ रहा ओ ऐन पहाड़ों सामने मिंबर मस्जिदां दा कोई बाणियां नू पढ़ रहा नफरां दी रात विच कोई रोशनी नू बाल के जूहां दे उत्ते धर रहा रहमतां दा मेघ सुचा अरश तों अज बेपनाह दिन बदलां ही भर रहा कोई ढोला भटकी भीड़ दा सरबत दे बदल के मजलूमां दे लई लड़ रहा है और ऐन पहाड़ सामने मिंबर मस्जिदां दा कोई बाणियां नू पढ़ रहा सरबत नवाब खान लिखदा जिहदा नाम रॉबर्ट ब्रेस्ट सी रियल स्टेट उहदे कोल बहुत जायदादां सी ते जायदादां भी उहने इस तरह बणाईआं नाल दे बंदे मार के 70 वर्यां दी उमर दे विच अखीर फड़िया गया ते जेल दे विच सी ते दम तोड़ गया। अच जद इह खबर नूं मैं पढ़ रहा सी भी एवेंचुअली की करदा सी इह बंदा की करना सी इहने बंदिआं नूं मार के जायदादां उहदीआं सांभ के किन्ना क लंबा वह जा सकता सी लुकदा रहा बहुत साल डॉज करता रहा अमरीका की मिल अपने पुलिस नूं ते कानून नूं अखीर फड़िया गया पिछले साल उहनूं सजा बोली सी ते अक्तूबर च सजा बोली सी महीने 3 नहीं कढे चक लो हो गई स्टॉकटन कैलिफोर्निया की जिहड़ी जेल दी दे हस्पताल दे विच सब तो नेड़े दे दोस्त नूं उसने मारिया सी ते सुजैन बर्मन सब तो क्लोज उहदी मित्र सी इह पॉइंट ब्लैंक रेंज ते 2000 दे विच लॉस एंजलस दे घर दे विच उहनूं मारिया सी ते पहलां अपनी घर वाली कैथी उह 1982 दे विच उहदी गुम हो गई ते उस तों बाद फिर बर्मन जिहड़ा जिहड़ी मारी उह जिहदी दोस्त सी उहनूं पता सी वी इहने कैथी मारी है फिर उह मारती ते इक होर टैक्सस दा बंदा वी मारिया जद उह गल्स्टन दे विच लुकिया होया सी तां उहने पुलिस नूं दस्सदा सी वी आह बंदा है ते एवेंचुअली और मार गया अडारी आप भी जायदाद बहुत बनाई न्यूयॉर्क दे विच बनाई जायदाद उहनां दी जिन्हां नूं दोस्त बनाया ए इंसान ये करदा रहिंदा वी चल आपां नूं किहड़ा साडा किहड़ा किसे नूं पता लगना ज्यादा मन इही हुंदा वी चक दिओ पंजी दा भौण दिखा दिओ लंघ देंगे आपां नूं किते पता आह कर ला कुदरत जिहड़ी है आ गीत भी ताही तुहानूं सुणाया कुदरत दे जिहड़े रंग ने ना उहदे तों नहीं तुसीं भज सकदा इंसान बंदा बंदे तों किन्ना चिर
एक दूजे का करके असी कर लांगे, पर एक बार हिसाब जिहड़ा ओ देना पई लमका दिंदा उत्थे ना जिथे अगे नू ना पिछे। हुण इस बंदे ने इह घरवाली जां फिर बहुत दोस्त जिहड़ी सी ओह मार दित्ती ते जायदादां ओहदियां इहनां दे नौ हो गईआं ते एवेंचुअली आप भी तुर गया। लोकां नू हसाउण वाला कमेडियन ऑरलैंडो दे होटल दे विच जिहड़ा है ओह मृतक पाया गया। अमरीका दा बहुत मशहूर जिहड़ा कमेडियन सी ओह 65 साल दी उम्र च ते बॉब उसका नाम सी बॉब सैंट। फुल हाउस ते अमेरिका दी फनीएस्ट होम वीडियो दा ओह तुसी याद होवे ओ एंकर हुंदा सी। लोकां नूं हसाउण वाले बहुत लोक जिहड़े वक्त तों पहलां मर गए जिहड़े लोकां नूं खुशी दिंदे अरली छेती उम्र दे विच कोई 35 वरियां दा कोई 65 वरियां दा ते अकैडमी अवार्ड विनर जिहड़े सी लोकां नूं हसाउण वाले ते लैनी ब्रूस डस्टन डायमंड ते उस तों बाद 40 वरिया की उम्र च लैनी ब्रूस मरिया लोगों नूं हसाउण वाला जॉन बलूशी 33 वरिया की उम्र च 1982 च मरिया गया। गिल्डा रैडनर जिहड़ी 42 वरिया की उम्र च 1990 च मारी गई। एंडी कॉफमैन बहुत एनर्जेटिक परफॉर्मर सी 35 वरिया की उम्र च। सैम किनिसन 38 वरिया की उम्र च। जॉन कैंडी 43 वरिया की उम्र। बिल हिक्स 32 वरिया की उम्र। चैरिस फॉरले 33 वरिया की उम्र। फिल हार्टमैन 49 वरिया की उम्र। मैडलिन कॉन 57 वरिया च। जॉन रिटर 53 वरिया च। उस तो बाद मिच हेडबर्ग 37 वरिया की उम्र। रिचर्ड जैनी 49 च। बर्नी मैक 50 वरिया की उम्र च। ग्रेग ग्रैल्डो 44 वरिया च। पैट्री सुनील 41 च। सो ये हसाउण वाले बंदे जे लैगेट 50 च। जॉन पिनेटी 50 वरिया च। रॉबिन विलियम्स गैरी शैंडलिंग रैल्फी मे कैबन बैरनट जस्टिन डायमंड 43 वरिया च। मतलब हुण ये लोग ओ ने जिहड़े हसाउंदे ने। हुण हले तक इहदा पता नहीं लग्या भी क्यों मरिया। 65 वरिया की उम्र च बहुत वधिया सेहत कोई कहानी नहीं। हस्पताल च सुत्ता पै रह गया। ड्रग है ओवरडोज है हले पोस्टमार्टम तो बाद पता लगा। जिंदगी दे रंग ने लोकां नूं हसाउण वाले खुद उदास हो जांदे ने अपनी जिंदगी। सो हैरानी दीआं गल्लां इह कि की कहानी है इहदी। तो यह जिहड़ी असल कहानी जिंदगी दी ओह इह आ भई इहदे च अंदरों इह खाली ना होवे। इह खाली पणा है बस जिहड़ी ना इहो जिहा कुछ हुंदा जां तुसीं असीं दिखाउणा कुछ होर आ अंदरों खाली है उत्थे फिर ओह वजन च चले जांदा। डबल जिहड़ी डबल फेस जां ऊं दी जिंदगी दे विच तुसीं दोहरा चेहरा लै के जीउंदे हो इक जगह कुछ दूजी जगह कुछ ओह वी वजन पा दिंदा। शो कुछ करना है कुछ नहीं वह भी रियलिटी है जिहड़ी सच दे नेड़े रह के जिंदगी वधिया। लाइन नंबर 2 तुसीं एयर ते हो जी। सत श्री अकाल गिल साहब जी। सत श्री अकाल भाई जी।
ਬਾਈ ਜੀ ਮੈਂ ਤੁਹਾਨੂੰ ਪਹਿਲੀ ਵਾਰੀ ਕਾਲ ਕਰ ਰਿਹਾ ਵਧੀਆ ਤੁਹਾਡਾ ਧੰਨਵਾਦ ਨਵੇਂ ਸਾਲ ਦੀਆਂ ਮੁਬਾਰਕਾਂ ਧੰਨਵਾਦ ਜੀ ਬਹੁਤ ਬਹੁਤ ਬਾਈ ਜੀ ਮੈਂ ਤਾਂ ਤੁਹਾਨੂੰ ਇੱਕ ਫਰਮਾਇਸ਼ ਹੀ ਕਰਨੀ ਆ ਪੰਜਾਬ ਚੋਣਾਂ ਦਾ ਬਿਗਲ ਵੱਜ ਗਿਆ ਜੀ ਇੱਕ ਗੀਤ ਆਇਆ ਗੱਠ ਜੋੜ ਮਾਇਆਵਤੀ ਕੀ ਕਹਿੰਦੀ ਤੇ ਬਾਦਲ ਅੱਗੋਂ ਕੀ ਜਵਾਬ ਦਿੰਦਾ ਗੀਤ ਜ਼ਰੂਰ ਸੁਣਾ ਦਿਓ ਅੱਜ ਮੈਂ ਤੁਹਾਨੂੰ ਪਹਿਲੀ ਵਾਰ ਰਿਕੁਐਸਟ ਕੀਤੀ ਹੈ ਹੁਣੇ ਸੁਣਾ ਦਿੰਦੇ ਬਾਈ ਜੀ ਲੈਣ ਜਾਣਾ ਕਿਤੋਂ ਕੁਛ ਹੁਣੇ ਸੁਣਾ ਦਿੰਦੇ ਹਾਂ ਗੱਠ ਜੋੜ ਆ ਤੇ ਆਪਣਾ ਨਿਰਮਲ ਮਾਧਾ ਤੇ ਬੀਬੀ ਸੰਨੀ ਹੈ ਧਾਰੀਵਾਲ ਮੈਂ ਸੁਣਿਓ ਤੁਸੀਂ ਗੀਤ ਕੀ ਕਹਿੰਦਾ ਸੀ ਹੁਣੇ ਸੁਣਾ ਦਿੰਦਾ ਬਾਈ ਜੀ ਹੁਣੇ ਸੁਣਾ ਥੈਂਕ ਯੂ ਓਕੇ ਬਾਈ ਮੈਂ ਮੀਤੇ ਡਾਕਟਰ ਦਾ ਚਾਚਾ ਬੋਲਦਾ ਕਰ ਤੁਸੀਂ ਸਿੱਖ ਵੀ ਹੋ ਗਏ ਸੀ ਮੈਂ ਉਦੋਂ ਕਾਲ ਕੀਤੀ ਸੀ ਧੰਨਵਾਦ ਬਾਈ ਜੀ ਬਹੁਤ ਧੰਨਵਾਦ ਬਹੁਤ ਲਾ ਦਿਓ ਹੁਣ ਬਣਾ ਦਿਓ ਖਾਣਾ ਕਰ ਦਿਓ ਗਰਮ ਅੱਜ ਨਿਰਮਲ ਮਾਲਾ ਦਾ ਤੇ ਜਸ ਧਾਲੀਵਾਲ ਆ ਮਾਲਿਆਂ ਦਾ ਬੜਾ ਰੌਲਾ ਪਿਆ ਹੋਇਆ ਬਾਹਰ ਰੱਬ ਸੁੱਖ ਰੱਖੇ ਚੱਕ ਲਓ ਹੋ ਪਿਆ ਬੱਚੇ ਹੋ ਜਿੰਨਾ ਬਚ ਸਕਦੇ ਹੋ ਵਪਾਰਕ ਸੰਦੇਸ਼ ਹਜੇ ਤੁਸੀਂ ਗੀਤ ਸੁਣ ਕੇ ਹਟੇ ਹੋ ਪਾਰਟੀਆਂ ਕਿਹੜੀਆਂ ਨੇ ਜਿੱਤਣਾ ਕਿਹੜੀਆਂ ਨੇ ਹਾਰਨਾ ਇਹ ਤਾਂ ਸਮਾਂ ਦੱਸੂਗਾ ਤੇ ਪਰ ਹੋ ਬਹੁਤ ਕੁਛ ਰਿਹਾ ਉੱਥੇ ਰਾਤ ਨਾ ਬੈਠਾ ਮੈਂ ਭਗਵੰਤ ਮਾਨ ਨੂੰ ਸੁਣਾ ਅਚਕਨ ਪਾਈ ਹੈ ਪੱਗ ਵੀ ਵਧੀਆ ਬੰਨੀ ਹੋਈ ਸੀ ਸਿੱਧੀ ਸੀ ਐਨ ਨੱਕ ਵਾਲੀ ਉੱਠੀ ਦੇ ਬਿਲਕੁਲ ਸਿੱਧੀ ਉੱਪਰੋਂ ਲੜ ਮਿਲਦੇ ਤੇ ਗੱਲ ਵੀ ਬਹੁਤ ਖਿਆਲ ਨਾਲ ਕਰ ਰਿਹਾ ਤੇ ਸੀਰੀਅਸ ਹੋ ਕੇ ਉਹ ਜਿਹੜਾ ਅੰਦਰੋਂ ਨਾ ਨੀਵੀਂ ਜੀ ਸੋਚ ਜਾ ਕੇ ਜਿੱਦਣ ਸੁਖਵੀਰ ਉਹਨਾਂ ਤੇ ਹਰਸਿਮਰਤ ਉਹਨਾਂ ਤੇ ਪੰਜਾਂ ਕੱਸਦਾ ਹੁੰਦਾ ਤੇ ਉਹ ਨੀ ਸੀ ਕਰਦਾ ਛੇੜਦੇ ਸੀ ਪੱਤਰਕਾਰ ਮੁੜ ਕੇ ਫੇਰ ਨਹੀਂ ਸਿੱਧਾ ਰਹਿੰਦਾ ਵੀ ਸੀਐਮ ਦੀ ਫੀਲਿੰਗ ਸੀ ਥੋੜੀ ਬਹੁਤ ਇੱਕ ਪੰਜਾਬ ਦੇ ਵਿੱਚ ਇਹ ਗੱਲ ਜ਼ਰੂਰ ਚੱਲ ਰਹੀ ਹੈ ਜਿੰਨਾ ਕੁ ਵੀ ਹੁਣ ਤੱਕ ਗੱਲ ਕੀਤੀ ਉਹ ਕਹਿੰਦੇ ਬਾਕੀਆਂ ਨੂੰ ਸਾਰਿਆਂ ਨੂੰ ਸਮਾਂ ਦੇਤਾ ਇਹਨਾਂ ਨੂੰ ਵੀ ਦੇ ਕੇ ਦੇਖ ਲਓ ਇੱਕ ਵਾਰ ਸਮਾਂ ਇਹ ਕੀ ਕਹਿੰਦੇ ਨੇ ਨਹੀਂ ਹੋਣਗੇ ਸਬੂਤ 27 ਚ ਬਦਲ ਦਿਆਂਗੇ ਆਹ ਜਿਹੜੀ ਇੱਕ ਕਹਾਣੀ ਚੱਲ ਰਹੀ ਹੈ ਤੇ ਦੂਜੀ ਕੇਜਰੀਵਾਲ ਜਿਹੜਾ ਉਹ ਘਾਗ ਰਾਜਨੀਤਿਕ ਦੇ ਤੌਰ ਤੇ ਜਿਹੜਾ ਬਹੁਤ ਤਿੱਖਾ ਜਿਹੜੇ ਨਾ ਰੋਹਤਕ ਹਿਸਾਰ ਦੇ ਇਹ ਰਹਿਣ ਵਾਲੇ ਬੰਦੇ ਨੇ ਓਬੀਅਸਲੀ IAS ਕੀਤੀ ਹੈ ਫਿਰ ਇੰਡੀਅਨ ਮਤਲਬ ਰੈਵਨਿਊ ਸਰਵਿਸ ਗਿਆ ਕਮਿਸ਼ਨਰ ਕਿਤੇ ਬਹੁਤ ਵੱਡੀ ਉਹਦੇ ਕੋਲ ਇਹ ਤਾਂ ਹੈ ਨੀ ਵੀ ਉਹਦੇ ਕੋਲ ਬੌਧਿਕ ਬੁੱਧੀ ਨੀ ਹੈ ਤਿੱਖਾ ਬਹੁਤ ਹੈ ਗੱਲ ਜਦ ਕਰਦਾ ਹੱਸ ਕੇ ਸਾਦਗੀ ਬਾਹਰ ਚੱਪਲਾਂ ਖੁੱਲੀ ਬੈਲ ਬੋਟਮ ਗਲ ਦੇ ਵਿੱਚ ਮਫਲਰ ਗਰਮੀਆਂ ਚ ਵੀ ਜਾਂ ਅੱਧੀਆਂ ਬਾਹਾਂ ਵਾਲਾ ਕਮੀਜ਼ ਤੇ ਬਾਹਰ ਕੱਢਿਆ ਹੋਇਆ ਇਹ ਜਿਹੜੀ ਸਾਦਗੀ ਆ ਨਾ ਜਿਵੇਂ ਮਨਪ੍ਰੀਤ ਬਾਦਲ ਦੀ ਸਾਦਗੀ ਵੀ ਗੁਲਾਬੀ ਪੱਗ ਪੱਕੀ ਹੋਈ ਨੀਲਾ ਕੋਟ ਤੇ ਕੁੜਤਾ ਪਜਾਮਾ ਉਹਨੇ ਨੀ ਗੁਲਾਬੀ ਪੱਗ ਲਾਇਆ ਪਰ ਮੂੰਹ ਰੜਕੇ ਕੱਢਦਾ ਜਾਂਦਾ ਸਾਰਿਆਂ ਹੁਣ ਆਪਾਂ ਆਪਣੇ ਆਪ ਨੂੰ ਲਾਈਨ ਦੇ ਵਿੱਚੋਂ ਲੈ ਆਇਆ ਵੀ ਕਿਤੇ ਕੱਲ ਨੂੰ ਸੀਐਮ ਦਾ ਚਿਹਰਾ ਹੋ ਸਕਦਾ 27 ਵਾਲੀ ਇਲੈਕਸ਼ਨ ਚਲੋ ਉਹ ਫੇਰ ਗੱਲ ਕਰਾਂਗੇ ਮੌਜੂਦਾ ਗੱਲ ਕਰ ਲਈਏ ਇੱਥੇ ਦੀ ਗਗਨ ਸਿੰਘ ਮੇਰੇ ਨਾਲ ਨੇ UTA ਤੋਂ ਤੇ ਕੁਝ ਖਾਸ ਹੋ ਰਿਹਾ ਲੋਕਲ ਕੰਟੇਨਰ ਟਰੱਕਿੰਗ ਦੇ ਵਿੱਚ ਬਹੁਤ ਮਿਹਨਤ ਜਿਹੜੀ ਕੀਤੀ ਹੈ UTA ਨੇ 2014 ਤੋਂ ਲੈ ਕੇ 8 ਵਰੇ ਹੋ ਗਏ ਤੇ ਲੱਗੇ ਹੋਏ ਨੇ ਪੁੱਛਦੇ ਆ ਉਹਨਾਂ ਤੋਂ ਵੀ ਹੁਣ ਕੀ ਸਿਚੁਏਸ਼ਨ ਆ ਮੁੰਡਿਆਂ ਨੂੰ ਕੰਮ ਕਿੰਨਾ ਕੁ ਮਿਲ ਰਿਹਾ ਤੇ ਉਸ ਤੋਂ ਬਾਅਦ ਚਾਰ ਪੈਸੇ ਬਣ ਰਹੇ ਨੇ ਜਾਂ ਨਹੀਂ ਬਣ ਰਹੇ ਗਗਨ ਸਿੰਘ ਜੀ ਸਵਾਗਤ ਤੁਹਾਡਾ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਜੀ ਸਮਾਂ ਦੇਣ ਲਈ ਸ਼ੁਕਰੀਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ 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 ਵੀ ਪੈਸੇ ਜ਼ਰੂਰ ਕੋਈ ਸ਼ੱਕ ਨਹੀਂ ਕੋਈ ਕਾਫੀ ਗੁੱਡ ਮਨੀ ਬਣ ਰਹੀ ਹੈ ਜੀ ਕੋਈ ਏਦਾਂ ਦੀ ਨਹੀਂ ਗੱਲ ਪਰ ਸਾਰੇ ਹੀ ਨਹੀਂ ਬਣ ਰਹੀ ਕੁਛ ਇੱਕ ਜਗ੍ਹਾ ਹੈਗੀ ਜਿੱਥੇ ਜਿੱਥੇ ਰਿਹੜਾ ਆ ਨੱਕਾ ਆ ਉਹ ਸੁੱਕਾ ਹੀ ਰਹਿ ਜਾਂਦਾ ਪਰ ਸਟਿਲ ਅਸੀਂ ਆਸ ਕਰਦੇ ਹਾਂ ਵੀ ਜ਼ਰੂਰ ਉੱਥੇ ਵੀ ਬਣਨਗੇ ਜ਼ਰੂਰ ਪਰ ਜਿਹੜਾ ਅੱਜ ਜਿਹੜਾ ਤੁਹਾਡੇ ਕੋਲ ਆਉਣ ਦਾ ਜਿਹੜਾ ਮੇਨ ਕਾਰਨ ਉਹ ਇੱਕੋ ਹੀ ਹੈ ਜੀ ਬਈ ਪੋਰਟ ਆਫ ਵੈਨਕੂਵਰ ਨੇ ਕਿਉਂਕਿ ਖਾਤਮਾ ਹੀ ਕਰਨਾ ਓਨਰ ਓਪਰੇਟਰਾਂ ਦਾ ਜਾਂ ਛੋਟੀਆਂ ਕੰਪਨੀਆਂ ਦਾ ਉਹ ਖਾਤਮੇ ਦਾ ਇੱਕ ਨਵਾਂ ਰਾਹ ਲੱਭ ਲਿਆ ਜੀ ਐਨਵਾਇਰਮੈਂਟਲ ਇਸ਼ੂ ਦੇ ਥੱਲੇ ਕਰਕੇ ਵੀ ਤੁਹਾਡੇ ਟਰੱਕ ਜਿਹੜੇ ਆ ਤੁਸੀਂ ਹਰ 10 ਸਾਲੀ ਟਰੱਕ ਬਦਲੀ ਕਰਨੇ ਆ ਪਰ ਜਦੋਂ ਉਹਨਾਂ ਨੂੰ ਪੁੱਛਦੇ ਆ ਵੀ ਇਹਦਾ ਪੈਸਾ ਕੌਣ ਦਊਗਾ ਉਹਨਾਂ ਦਾ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਜਦੋਂ ਪੁੱਛਦੇ ਆ ਵੀ ਕੀ ਜੋਬ ਅਸ਼ੋਰੈਂਸ ਹੈਗੀ ਆ ਕੋਈ ਉਹਦਾ ਕੋਈ ਜਵਾਬ ਨਹੀਂ ਕਿਉਂਕਿ ਤੁਸੀਂ ਇਹ ਦੇਖੋ ਵੀ ਪਿਛਲੇ ਸਾਲ ਦੇ ਕਈ ਵੀਰ ਜਿਹੜੇ ਆ
कंपनी ने कढ़ता उन्होंने हाले तक ओह ड्राइविंग कर रहे हैं। ट्रक उन्होंने अज भी यार्ड च खड़े ते उन्होंने ट्रक 2014-15 दे आ, ये नहीं भी कोई भी कोई पुराने ट्रक आ। पर मेरे कहने का मतलब है भी जे जॉब अश्योरेंस नहीं हैगी ते हर साल असी हर दसवें साल दे विच असी ट्रक नवा कित्थों लैके आईए। किते ना किते जी जो 1908 दे विच होया सी ना भी सिखां नूं कहता सी जां पंजाबियां नूं कहता सी भी तुसी हंडूरस चल जाओ, ਇਹ ਇੱਕ ਉਹੋ ਜਿਹਾ ਡਿਸੀਜਨ ਹੋ ਰਿਹਾ ਕਿਉਂਕਿ ਇਸ ਇੰਡਸਟਰੀ ਚ ਮੈਜੋਰਿਟੀ ਜਿਹੜੇ ਕੰਮ ਕਰਨ ਵਾਲੇ ਆ ਉਹ ਪੰਜਾਬੀ ਆ। ਸੋ ਉਹ ਚੀਜ਼ ਦੇ ਕਰਕੇ ਓਨਰ ਆਪਰੇਟਰਾਂ ਨੂੰ ਖਤਮ ਕਰਨ ਦੇ ਲਈ ਇਹਨਾਂ ਨੇ 2015 ਦੇ ਵਿੱਚ ਇੱਕ ਇੱਦਾਂ ਦਾ ਸਿਸਟਮ ਲਿਆਂਦਾ ਸੀਗਾ ਪੋਰਟ ਆਫ ਵੈਨਕੂਵਰ ਨੇ ਲਾਇਸੈਂਸਿੰਗ ਸਿਸਟਮ ਜਿਹਨੂੰ ਆਪਾਂ ਚੈਲੰਜ ਕਰਕੇ ਜਿੱਤੇ ਵੀ। ਪਰ ਕੁਛ ਇੱਕ ਕੰਪਨੀਆਂ ਇੱਦਾਂ ਦੀਆਂ ਵੀ ਉਹਦੇ ਵਿੱਚੋਂ ਉਹਨਾਂ ਦੇ ਜਦੋਂ ਪੈਰ ਹਿੱਲ ਗਏ ਇੱਕ ਵਾਰਾਂ 3-4 ਮਹੀਨੇ ਕੰਮ ਤੇ ਨਹੀਂ ਗਏ ਉਹ ਕੰਪਨੀਆਂ ਗਿਲਦਾ ਬੈਂਕਰਪਟ ਹੋ ਗਈਆਂ। ਪਰ ਤੁਸੀਂ ਇਹ ਦੇਖੋ ਬਈ ਕਿੱਡੀ ਮਾੜੀ ਗੱਲ ਆ ਵੀ ਜਿਹੜੀਆਂ ਕੰਪਨੀਆਂ ਬੈਂਕਰਪਟ ਹੋ ਗਈਆਂ ਉਹ ਤਾਂ ਵਿਚਾਰੇ ਘਰ ਤੱਕ ਵਿਕ ਗਏ ਕਈ ਕੰਪਨੀ ਓਨਰਾਂ ਦੇ, ਪਰ ਜਿਨ੍ਹਾਂ ਨੇ ਉਹ ਗਲਤ ਡਿਸੀਜਨ ਬਣਾਇਆ ਸੀਗਾ ਉਹ ਅੱਜ ਤੱਕ ਵੀ ਕੋਰਟ ਤੇ ਬੈਠੇ ਆ। ਪਰ ਇੱਕ ਚੀਜ਼ ਜਿਹੜੀ ਠੰਡੀ ਹਵਾ ਦਾ ਬੁੱਲਾ ਜਿਹੜਾ ਉਹ ਹੁਣ ਇਹ ਹੈ ਜੀ ਵੀ ਜਿਹੜਾ ਕੈਨੇਡਾ ਦੇ ਫੈਡਰਲ ਮਿਨਿਸਟਰ ਆ ਟਰਾਂਸਪੋਰਟੇਸ਼ਨ ਦੇ ਉਮਰ ਅਲਗਾਬਰਾ ਹੋਣੀ ਆ ਜੀ, ਜਿੱਦਣ ਦੀ ਉਹਨਾਂ ਦੀ ਅਪੁਆਇੰਟਮੈਂਟ ਹੋਈ ਆ ਉਹ ਕਾਫੀ ਬਹੁਤ ਸਿੰਸੀਅਰਲੀ ਸੁਣਦੇ ਆ ਹਰ ਗੱਲ ਨੂੰ ਤੇ ਨਿੱਜੀ ਤੌਰ ਤੇ ਉਹ ਵਿੱਚ ਇਹ ਸਾਰੇ ਕਾਸੇ ਦੇ ਇਨਵੋਲਵ ਆ। ਸੋ ਲੰਘੇ ਸ਼ੁੱਕਰਵਾਰ ਮਿਨਿਸਟਰ ਨੇ ਪੋਰਟ ਨੂੰ ਇੱਕ ਚਿੱਠੀ ਲਿਖਤੀ ਕਲੀਅਰ ਕੱਟ ਵੀ ਭਾਈ ਇਹਦੇ ਤੇ ਦੁਬਾਰਾ ਗੌਰ ਕਰੋ, ਜਿਹੜਾ ਜਿਹੜਾ ਉਹਨਾਂ ਨੇ ਟਰੱਕੇਜ ਵਾਲੀ ਰਿਕੁਆਇਰਮੈਂਟ ਪੋਰਟ ਟਰੱਕਰਾਂ ਤੇ ਕੱਲੀ ਲਾਈ ਆ। ਸੋ ਹਾਲੇ ਇਹ ਨੈਗੋਸ਼ੀਏਸ਼ਨ ਚੱਲ ਰਹੀ ਆ, ਕੋਈ ਫਾਈਨਲ ਡਿਸੀਜਨ ਇਹਦੇ ਤੇ ਹੋਇਆ ਨੀਗਾ। ਅਸੀਂ ਆਉਣਾ ਨੀ ਸੀ ਚਾਹੁੰਦੇ ਮੀਡੀਏ ਤੇ, ਪਰ ਕਿਸੇ ਹੋਰ ਰੇਡੀਓ ਸਟੇਸ਼ਨ ਤੇ ਥੋੜੀ ਜਿਹੀ ਮਿਸ ਇਨਫੋਰਮੇਸ਼ਨ ਦਿੱਤੀ ਸੀ ਉਹਨੂੰ ਕਲੈਰੀਫਾਈ ਕਰਨ ਦੇ ਲਈ ਜ਼ਰੂਰ ਅਸੀਂ ਅੱਜ ਤਾਂ ਆਉਣਾ ਪਿਆ ਜੀ। ਸੋ ਦੋ ਹਫ਼ਤੇ ਪਹਿਲਾਂ ਜਿਹੜੀ ਗਗਨ ਸਿੰਘ ਜਿਹੜੀ 10 ਸਾਲ ਵਾਲੀ ਏਜ ਹੁਣ ਕਿਹੜੀ ਹੁਣ ਕਿੰਨੀ ਆ ਤੇ ਜਿਹੜੀ ਚੇਂਜ ਕੀ ਹੋ ਰਹੀ ਆ? ਗਿਲ ਸਾਹਿਬ 1 ਫਰਵਰੀ 2022 ਤੋਂ ਜਿਹੜਾ ਵੀ ਪੋਰਟ ਦੇ ਟਰੱਕ ਚੱਲਦਾ ਆ ਉਹ 10 ਸਾਲ ਤੋਂ ਪੁਰਾਣਾ ਟਰੱਕ ਚੱਲ ਨੀ ਸਕਦਾ। ਓਕੇ ਓਕੇ। ਸੋ ਜਿਹੜਾ ਵੀ ਟਰੱਕ ਮੰਨ ਲਓ 2022 ਦੀ ਆਪਾਂ ਗੱਲ ਕਰਦੇ ਹਾਂ, 2011-12 ਵਾਲਿਆਂ ਨੂੰ ਉਹਨਾਂ ਨੇ ਐਗਜ਼ੈਂਪਸ਼ਨ ਲਈ ਕਿਹਾ ਆ ਵੀ ਤੁਸੀਂ ਤੁਹਾਨੂੰ ਅਸੀਂ ਐਗਜ਼ੈਂਪਟ ਕਰ ਦਿੰਦੇ ਆ। ਤੁਸੀਂ ਹੈਰਾਨ ਹੋਵੋਗੇ ਵੀ ਸਿਰਫ 2% ਬੰਦਿਆਂ ਨੇ ਐਗਜ਼ੈਂਪਸ਼ਨ ਦਾ ਫਾਰਮ ਭਰਿਆ, ਉਹ ਇਹਨੂੰ ਇਹਨੂੰ ਕੋਈ ਐਗਜ਼ੈਂਪਸ਼ਨ ਨੂੰ ਵੀ ਮੰਨਣ ਨੂੰ ਕੋਈ ਵੀ ਰਾਜ਼ੀ ਨੀਗਾ। ਸੋ ਜੇ ਇਹ ਚੀਜ਼ ਜੇ ਇਸ ਢੰਗ ਦੇ ਨਾਲ ਪੋਰਟ ਆਫ ਵੈਨਕੂਵਰ ਕਹਿ ਰਿਹਾ ਆ, ਇਹ ਉਹ ਕਹਿ ਰਿਹਾ ਉਹਦਾ ਮਤਲਬ ਇਹ ਨੀ ਵੀ ਪੋਰਟ ਕੋਈ ਰੱਬ ਬਣ ਗਿਆ ਕੈਨੇਡਾ ਦੇ ਵਿੱਚ, ਏਦਾਂ ਨੀ ਹੋਣੀ ਮਨ ਮਰਜ਼ੀ। ਬਈ ਜਿਹੜੀ ਆ ਮਨਿਸਟਰ ਸਾਹਿਬ ਨੇ ਚਿੱਠੀ ਲਿਖਤੀ ਆ ਕਲੀਅਰ ਕੱਟ, ਜੇ ਉਹ ਨਹੀਂ ਮੰਨਦੇ ਤੇ ਮਨਿਸਟਰ ਦੇ ਕੋਲ ਪਾਰਲੀਮੈਂਟ ਦੇ ਕੋਲ ਇਹ ਅਥਾਰਟੀ ਆ, ਜੇ ਉਹ ਚਾਹੁਣ ਤੇ ਰਾਤੋ ਰਾਤ ਪੋਰਟ ਆਫ ਵੈਨਕੂਵਰ ਦਾ ਸਾਰਾ ਬੋਰਡ ਭੰਗ ਕਰ ਸਕਦੇ ਆ। ਤੇ ਕੈਨੇਡੀਅਨ ਸਰਕਾਰ ਨੇ ਗਿਲ ਸਾਹਿਬ ਸੋਰੀ ਮੈਂ ਲਈ ਜਾਂਦਾ ਜ਼ਿਆਦਾ ਸਮਾਂ, ਕੈਨੇਡੀਅਨ ਸਰਕਾਰ ਨੇ ਜਦੋਂ 2005 ਦੇ ਵਿੱਚ ਸਟ੍ਰਾਈਕ ਹੋਈ ਸੀਗੀ ਛੁੱਟੀਆਂ ਦਾ ਟਾਈਮ ਸੀਗਾ, ਪਾਰਲੀਮੈਂਟ ਛੁੱਟੀਆਂ ਤੇ ਸੀ, ਗਵਰਨਰ ਜਨਰਲ ਨੇ ਛੁੱਟੀਆਂ ਦੇ ਟਾਈਮ ਦੇ ਵਿੱਚ ਆਰਡਰ ਇਨ ਕਾਉਂਸਿਲ ਪਾਸ ਕਰਕੇ ਉਹ ਸਟ੍ਰਾਈਕ ਨੂੰ ਖਤਮ ਕੀਤਾ ਸੀਗਾ। 2014 ਦੇ ਵਿੱਚ ਜਦੋਂ ਸਟ੍ਰਾਈਕ ਹੋਈ ਸੀਗੀ ਸਟ੍ਰਾਈਕ ਨੂੰ ਖਤਮ ਕਰਨ ਦੇ ਲਈ ਆਪਾਂ ਉਹ ਸਾਰਾ ਕਵਰ ਕੀਤਾ, ਕ੍ਰਿਸਟੀ ਕਲਾਰਕ ਹੋਣੀ ਵਿਕਟੋਰੀਆ ਦੇ ਵਿੱਚ ਸਾਈਨ ਕੀਤੇ, ਲੀਜ਼ਾ ਰੇਡ ਫੈਡਰਲ ਮਿਨਿਸਟਰ ਉਸ ਟਾਈਮ ਤੇ ਉਹਨਾਂ ਨੇ ਵਿਕਟੋਰੀਆ ਚ ਆ ਕੇ ਸਾਈਨ ਕੀਤੇ। ਉਸ ਟਾਈਮ ਤੇ ਪੋਰਟ ਦਾ ਕੋਈ ਵੀ ਨੁਮਾਇੰਦਾ ਉਹਨਾਂ ਨੇ ਲਾਗੇ ਨਹੀਂ ਲੱਗਣ ਦਿੱਤਾ, ਕਿਉਂਕਿ ਗੱਲ ਇਹ ਸੀ ਵੀ ਕੰਮ ਰੋਕਣਾ ਨਹੀਂ ਸੀ ਚਾਹੁੰਦੇ। ਪੋਰਟ ਆਫ ਵੈਨਕੂਵਰ ਕਾਫੀ ਪਹਿਲੇ ਬਦਨਾਮ ਹੋ ਚੁੱਕਿਆ ਸੀਗਾ। ਦੋ ਹਫ਼ਤੇ ਪਹਿਲੋਂ ਗੁਰਦੁਆਰਾ ਸਾਹਿਬ ਸੋਰੀ ਇੱਕ ਹਫ਼ਤਾ ਪਹਿਲੋਂ ਗੁਰੂ ਨਾਨਕ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਨਵੇਂ ਸਾਲ ਦੀ ਆਮਦ ਤੇ ਗੁਰੂ ਗ੍ਰੰਥ ਸਾਹਿਬ ਦੇ ਸਹਿਜ ਪਾਠ ਦੇ ਭੋਗ ਪਏ ਸੀਗੇ,
ਭੋਗ ਤੋਂ ਉਪਰੰਤ ਸਾਰੇ ਟਰੱਕਰਸ ਨੇ ਯੂਨੈਨੀਮਸਲੀ ਉਹਦੇ ਵਿੱਚ ਯੂਨੀਅਨਾਈਜ਼ ਵੀਰ ਵੀ ਸੀਗੇ ਨਾਨ ਯੂਨੀਅਨ ਵੀ ਸੀਗੇ ਉਹ ਸਾਰਿਆਂ ਨੇ ਮਤਾ ਪਾ ਲਿਆ ਸੀ ਬਈ ਜੇ ਪੋਰਟ ਆਫ ਵੈਨਕੂਵਰ ਇਹ ਨਹੀਂ ਰੱਦ ਕਰਦੀ ਤੇ ਅਸੀਂ 10 ਤਰੀਕ ਤੋਂ ਚੱਕਾ ਜਾਮ ਹੋਣਾ ਆ 10 ਜਨਵਰੀ ਤੋਂ ਤੇ ਉਸ ਉਹ ਇਕੱਠ ਦੇ ਵਿੱਚ ਕੰਪਨੀਆਂ ਦੀ ਐਸੋਸੀਏਸ਼ਨ ਆ ਇੱਕ ਕੰਪਨੀ ਓਨਰਾਂ ਦੀ ਪੋਰਟ ਟਰੱਕਿੰਗ ਐਸੋਸੀਏਸ਼ਨ ਦੇ ਨੁਮਾਇੰਦੇ ਵੀ ਸੀਗੇ ਸਰੀ ਨਿਊਟਨ ਤੋਂ ਸੁੱਖ ਧਾਲੀਵਾਲ ਹੋਣੀ ਸੀਗੇ ਕੈਨ ਹਾਰਡੀ ਹੋਣੀ ਸੀਗੇ ਫਲੀਟਵੁੱਡ ਤੋਂ ਸੋ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਾ ਪਾਸ ਹੋ ਗਿਆ ਸੀਗਾ ਵੀ 10 ਤਰੀਕ ਨੂੰ ਸ਼ਟਡਾਊਨ ਹੋਊਗਾ ਪਲੱਸ ਨਾਲ ਜਿਹੜੀ ਕੋਰਟ ਦੀ ਕਾਰਵਾਈ ਆ ਦੋ ਲੀਗਲ ਫਰਮਾਂ ਸਾਡੇ ਨਾਲ ਕੰਮ ਕਰ ਰਹੀਆਂ ਉਹਨਾਂ ਨੇ ਕੇਸ ਜਿਹੜਾ ਉਹ ਪ੍ਰਿਪੇਅਰ ਕਰ ਲਿਆ ਆ ਸਾਰਾ ਕੁਛ ਰੈਡੀ ਆ ਪਰ ਲਾਸਟ ਮੂਮੈਂਟ ਤੇ ਇਹ ਮੈਂ ਕਹੂੰਗਾ ਵੀ ਇਹ ਕ੍ਰੈਡਿਟ ਜਿਹੜਾ ਸਾਰੇ ਬੀਸੀ ਫੈਡਰਲ ਬੀਸੀ ਦੇ ਜਿਹੜਾ ਕੌਕਸ ਨੂੰ ਜਾਂਦਾ ਜਿਨ੍ਹਾਂ ਨੇ ਕੰਮ ਕਰਕੇ ਸੁੱਖ ਧਾਲੀਵਾਲ ਹੋਣੀ ਕਰਕੇ ਰਣਦੀਪ ਸਰਾਏ ਹੋਣੀ ਕੀਤਾ ਪਲੱਸ ਇਹਦੇ ਵਿੱਚ ਇੱਕ ਜਿਹੜਾ ਸਾਰਿਆਂ ਤੋਂ ਵੱਡਾ ਰੋਲ ਰਿਹਾ ਤਾਲਿਬ ਨੂਰ ਮੁਹੰਮਦ ਹੋਣੀ ਜਿਹੜੇ ਬੀਸੀ ਕੌਕਸ ਦੇ ਚੇਅਰ ਆ ਵੈਨਕੂਵਰ ਗ੍ਰੈਨਵਿਲ ਤੋਂ ਉਹਨਾਂ ਨੇ ਨਿੱਜੀ ਤੌਰ ਤੇ ਇਹਦੇ ਵਿੱਚ ਇਨਵੋਲਵ ਹੋ ਕੇ ਜਿਹੜੀ ਮਨਿਸਟਰ ਤੋਂ ਚਿੱਠੀ ਲਿਖਾਈ ਆ ਸੋ ਫਾਈਨਲਾਈਜ਼ ਕੁਛ ਨੀ ਹੋਇਆ ਪੋਰਟ ਦਾ ਬਸ ਹੁਣ ਇੱਕ ਇਹ ਅਖੀਰਲੇ ਸਾਹਾਂ ਤੇ ਆ ਲੱਗਾ ਆ ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਵੀਰਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਪਲੀਜ਼ ਕਿਤੇ ਵੀ ਡਰਨ ਦੀ ਲੋੜ ਨੀ ਮੈਨੂੰ ਹੁਣੇ ਹੀ ਆ 10 ਮਿੰਟ ਪਹਿਲੋਂ ਕਿਸੇ ਵੀਰ ਦਾ ਫੋਨ ਆ ਕੇ ਹਟਿਆ ਪੋਰਟ ਹੁਣ ਆਪਣੀ ਆ ਡਰਟੀ ਗੇਮ ਤੇ ਆ ਗਈ ਆ ਜੀ ਵੀ ਕੰਪਨੀਆਂ ਦੇ ਥਰੂ ਪ੍ਰੈਸ਼ਰ ਪਵਾ ਰਹੀ ਆ ਟਰੱਕਰਸ ਤੇ ਵੀ ਤੁਸੀਂ ਟਰੱਕ ਰਿਪਲੇਸ ਕੀਤਾ ਜਾਂ ਨਹੀਂ ਕੀਤਾ ਤੁਹਾਡਾ ਪਲਾਨ ਕੀ ਆ ਸੋ ਉਹਨਾਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਵੀ ਇਹਨਾਂ ਤੋਂ ਬਿਲਕੁਲ ਵੀ ਡਰਨ ਦੀ ਲੋੜ ਨੀ ਮਨਿਸਟਰ ਨੇ ਚਿੱਠੀ ਪਾ ਦਿੱਤੀ ਆ ਨਾ ਵੀ ਹੋਇਆ ਵਰਸ ਟੂ ਵਰਸ ਤੇ 1 ਫਰਵਰੀ ਨੂੰ ਚੱਕਾ ਜਾਮ ਹੀ ਆ ਫਿਰ ਚੱਕਾ ਜਾਮ ਏਦਾਂ ਨੀ ਖੁੱਲਣਾ ਫਿਰ ਲੱਖ ਕੋਈ ਯੂਨੀਅਨ ਵਾਲੇ ਆ ਕੇ ਖੜਨ ਨਾ ਖੜਨ ਇਹ ਉਹਨਾਂ ਦੀ ਮਰਜ਼ੀ ਆ ਪਰ ਜਿਹੜਾ ਇਹ ਯੂਨੈਨੀਮਸ ਡਿਸੀਜ਼ਨ ਹੋਇਆ ਆ ਇਹ ਭਾਈਚਾਰੇ ਦੇ ਇਨਵੋਲਵਮੈਂਟ ਦੇ ਨਾਲ ਹੋਇਆ ਆ ਗੁਰਦੁਆਰਾ ਸਾਹਿਬ ਸੋਸਾਇਟੀ ਬਿਲਕੁਲ ਨਾਲ ਆ ਇਹਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਤੇ ਜਿਹੜੀ ਇਹ ਗਰੰਟੀ ਹੋਈ ਆ ਜਿੰਨੇ ਬੀਸੀ ਫੈਡਰਲ ਲਿਬਰਲ ਕਾਕਸ ਦੀ ਉਹ ਦਿਨ ਰਾਤ ਇਹਦੇ ਤੇ ਲੱਗੇ ਆ ਜੀ ਗਿੱਲ ਸਰ ਸੋ ਇਵੈਂਚੁਅਲੀ ਫਿਰ ਜੇ ਨਹੀਂ ਗੱਲ ਮੰਨਦੇ ਤਾਂ ਫਿਰ 20 ਦਿਨਾਂ ਨੂੰ ਇਸ ਨੂੰ ਕਿਉਂਕਿ ਪਹਿਲਾਂ ਵੀ ਸਟ੍ਰਾਈਕਸ ਹੋਈਆਂ ਨੇ ਸਟ੍ਰਾਈਕਸ ਕੀਤੀਆਂ ਨੇ ਪਰ ਨੈਕਸਟ ਜਦ ਉਹਦਾ ਰਿਵਾਰਡ ਦੀ ਗੱਲ ਆਉਂਦੀ ਹੈ ਗਗਨ ਸਿੰਘ ਫਿਰ ਉਹ ਕਿਸੇ ਪਾਸੇ ਗੱਲ ਜਾਂਦੀ ਨੀ 10 ਨਕਾਤੀ ਪ੍ਰੋਗਰਾਮ ਜੀ ਇਹ ਕਮਿਸ਼ਨਰ ਬਣਾਤਾ ਜੀ ਹੁਣ ਅਸੀਂ ਆਹ ਕਰ ਦਿਆਂਗੇ ਉਹ ਗੱਲ ਕਿਸੇ ਪਾਸੇ ਜਾਂਦੀ ਨੀ ਹੁਣ ਜੇ ਆਪਣਾ ਚੱਕਾ ਜਾਮ ਕਰਦੇ ਹੋ ਤਾਂ ਉਹਦੇ ਵਿੱਚ ਕੁਛ ਗਰੰਟੀ ਹੈ ਵੀ ਜਿਹੜਾ ਉਹਦਾ ਫਾਇਦਾ ਹੋ ਸਕਦਾ ਦੇਖੋ ਗਿੱਲ ਸਾਹਿਬ ਜਿਹੜੀ ਫਾਇਦੇ ਵਾਲੀ ਗੱਲ ਹੈ ਨਾ ਜੀ ਸਮਾਂ ਲੱਗ ਜਾਂਦਾ ਸਾਰਾ ਕੁਛ ਕਰਨੇ ਨੂੰ ਪਰ ਜੇ ਅੱਜ ਦੇ ਹਿਸਾਬ ਨਾਲ ਦੇਖੀਏ ਤੇ ਕੈਨੇਡਾ ਦੇ ਵਿੱਚ ਟਰੱਕਿੰਗ ਦਾ ਜਿਹੜਾ ਲੈਜਿਸਲੇਟਡ ਰੇਟ ਆ ਨਾ ਉਹ ਸਾਰਿਆਂ ਤੋਂ ਵੱਧ ਇਸ ਇੰਡਸਟਰੀ ਚ ਆ ਜੇ ਡਰਾਈਵਰਸ ਨੂੰ ਜਿਹੜੇ ਬੈਨੀਫਿਟ ਪਾ ਕੇ $28.5 ਮਿਲਦੇ ਆ $27.5 ਮਿਨੀਮਮ ਵੇਜ ਆ ਕੰਪਨੀ ਡਰਾਈਵਰਸ ਦੀ ਜਿਨ੍ਹਾਂ ਦੇ ਕੋਲ 800 ਤੋਂ ਉੱਪਰ ਘੰਟਿਆਂ ਦਾ ਤਜਰਬਾ ਆ ਇਸ ਇੰਡਸਟਰੀ ਦਾ ਜੇ ਓਨਰ ਓਪਰੇਟਰਾਂ ਦੀ ਰੇਟ ਦੀ ਗੱਲ ਕਰੀਏ ਤੇ ਤਾਂ ਵੀ ਉਹ ਰੇਟ ਕੋਈ ਮਾੜੇ ਨੇਗੇ ਈਵਨ ਜਿਹੜਾ ਰੀਸੈਂਟਲੀ ਜਿਹੜਾ ਬੀਸੀ ਸਰਕਾਰ ਨੇ ਜਿਹੜਾ ਕਮਿਸ਼ਨਰ ਨੇ ਇੱਕ ਆਫ ਡਾਕ ਨੂੰ ਕੰਟਰੋਲ ਕਰਨ ਦੀ ਰਿਲੀਜ਼ ਕੱਢੀ ਆ ਉਹ ਅਗਲੇ ਸਾਲ ਦੇ ਮਿਡ ਤੋਂ ਸ਼ੁਰੂ ਹੋ ਜਾਣਾ ਇਹ ਨੀ ਗੱਲ ਵੀ ਕੰਮ ਨਹੀਂ ਹੋ ਰਿਹਾ ਬਾਕੀ ਦੂਜੀ ਗੱਲ ਇਹ ਵੀ ਆ ਵੀ ਜਦੋਂ ਗਿੱਲ ਸਾਹਿਬ ਇੱਕ ਤਰਾਸਦੀ ਦੀ ਗੱਲ ਇਹ ਆ ਜਦੋਂ ਤਾਂ ਫਸਲ ਬੀਜਣੀ ਹੁੰਦੀ ਬੀਜ ਦਾ ਕੋਈ ਹੋ ਰਿਹਾ ਜਦੋਂ ਵੱਢਣੀ ਹੁੰਦੀ ਆ ਤੇ ਉਹਦਾ ਕ੍ਰੈਡਿਟ ਲੈਣ ਵਾਲੇ ਜਦੋਂ ਬਾਹਰੋਂ ਆ ਕੇ ਉਹ ਫਸਲ ਦੇ ਉੱਪਰ ਪੈਂਦੇ ਆ ਨਾ ਜੀ ਉਹਨਾਂ ਨੂੰ ਫਿਰ ਪਤਾ ਨੀ ਹੁੰਦਾ ਵੀ ਇਹ ਅਸਲ ਦੇ ਵਿੱਚ ਇਹਦੇ ਪਿੱਛੇ ਮਿਹਨਤ ਕੀ ਹੋਈ ਆ ਸੋ ਸਾਰੀ ਗੱਲ ਇਹ ਜਦੋਂ ਇਹੋ ਜਿਹਾ ਬੰਦੇ ਉੱਪਰੋਂ ਦੀ ਆ ਕੇ ਪੈ ਜਾਂਦੇ ਪਿਛਲੀ ਵਾਰੀ ਵੀ ਇਹੀ ਘਾਟਾ ਪਿਆ ਸੀਗਾ ਜੀ ਵੀ ਜਿਹੜੇ ਬੰਦਿਆਂ ਨੇ ਕ੍ਰੈਡਿਟ ਵਾਰ ਦੇ ਵਿੱਚ ਫੋਟੋ ਆਪਸ ਦੇ ਵਿੱਚ ਡਰਾਮੇਬਾਜ਼ੀ ਕੀਤੀ ਸੀਗੀ ਸਾਈਨ ਕਰ ਲੈ ਮੁੜ ਕੇ ਉਹੀ ਬੰਦੇ ਭੱਜ ਗਏ ਤੁਸੀਂ ਵੀ ਇਹ ਚੀਜ਼ ਦੇ ਗਵਾਹ ਹੋ ਵੀ ਅੱਜ ਤਾਈਂ ਕਦੀ ਉਹਨਾਂ ਨੂੰ ਦੇਖਿਆ ਤੱਕ ਨੀ ਵੀ ਕਿਤੇ ਆ ਕੇ ਉਹਨਾਂ ਦੇ ਹਾਂ ਦਾ ਨਾਰਾ ਮਾਰਿਆ ਹੋਵੇ ਕਿਉਂਕਿ ਉਹਨਾਂ ਨੇ ਆਪਣੀਆਂ ਯਾਰੀਆਂ ਪਗਾਉਣੀਆਂ ਹੁੰਦੀਆਂ
ਪੋਲੀਟੀਸ਼ਨਾਂ ਦੇ ਨਾਲ ਅਸੀਂ ਗੁਰੂ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਵੀ ਕਦੀ ਕਮਿਊਨਿਟੀ ਪਹਿਲੋਂ ਆ ਚਾਹੇ ਕੋਈ ਵੀ ਹੋਵੇ ਤੁਸੀਂ ਇਹ ਦੇਖੋ ਵੀ ਤੁਸੀਂ ਇਹ ਚੀਜ਼ ਦੇ ਗਵਾਹ ਹੋ ਗਿਲ ਸਾਹਿਬ ਜਿੱਦਣ ਤੁਹਾਡੇ ਵਾਲੀ ਇਲੈਕਸ਼ਨ ਸੀਗੀ ਅੱਜ ਵੀ ਤੁਹਾਨੂੰ ਚੇਤਾ ਹੋਊਗਾ ਤੁਹਾਨੂੰ ਇਹੀ ਸਵਾਲ ਪੁੱਛਿਆ ਸੀਗਾ ਵੀ ਗਿਲ ਸਾਹਿਬ ਜੇ ਤੁਹਾਡੀ ਪਾਰਟੀ ਨਾ ਸੁਣੂਗੀ ਫੇਰ ਤੁਸੀਂ ਕੀ ਕਰੋਗੇ ਚਾਹੇ ਆਪਾਂ ਨੂੰ ਉਹਦਾ ਨੁਕਸਾਨ ਹੋਇਆ ਪਰ ਮੈਂ ਬੜੇ ਮਾਣ ਨਾਲ ਕਹਿੰਦਾ ਵੀ ਤੁਸੀਂ ਕਲੀਅਰਲੀ ਕਿਹਾ ਸੀਗਾ ਬਈ ਮੇਰੇ ਲਈ ਭਾਈਚਾਰਾ ਪਹਿਲੋਂ ਆ ਬਿਲਕੁਲ ਇਹ ਜਿਹੜਾ ਜਿਹੜਾ ਫੈਡਰਲ ਲਿਬਰਲ ਕਾਕਸ ਦਾ ਜਿਹੜਾ ਦੇਖੋ ਚਾਹੇ ਸਾਡੇ ਕਿਸੇ ਤਰ੍ਹਾਂ ਦੇ ਕੋਈ ਕੋਈ ਮਾੜੇ ਮੋਟੇ ਮਤ ਭੇਜ ਸੀਗੇ ਪਰ ਇਹ ਕ੍ਰੈਡਿਟ ਸੁੱਖ ਧਾਲੀਵਾਲ ਉਹਨਾਂ ਨੂੰ ਜਾਂਦਾ ਇਹ ਰਣਦੀਪ ਸਰਾਏ ਉਹਨਾਂ ਨੂੰ ਜਾਂਦਾ ਜਿਹਨਾਂ ਨੇ ਉਹਦਾ ਮਾਣ ਹੋਣਾ ਚਾਹੀਦਾ ਬਿਲਕੁਲ ਜਿਹਨਾਂ ਨੇ ਕਲੀਅਰਲੀ ਗਿੱਲ ਸਾਹਿਬ ਇਹ ਗੱਲ ਕਹੀ ਆ ਬਈ ਅਸੀਂ ਤੁਹਾਡੇ ਨਾਲ ਆ ਨਾ ਕਿ ਅਸੀਂ ਸਰਕਾਰ ਦੇ ਨਾਲ ਆ ਜੇ ਸਾਡੇ ਭਾਈਚਾਰੇ ਨਾਲ ਧੱਕਾ ਹੋਊਗਾ ਕਿਤੇ ਵੀ ਉਹ ਧੱਕਾ ਜਿਹੜਾ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਇਹ ਠੀਕ ਹੈ ਆਪਣੇ ਕੋਲ 20 ਦਿਨ ਹੈਗੇ ਨੇ ਹਲੇ ਇਹਦੇ ਤੇ ਵਿਚਾਰ ਹੋਵੇ ਤੇ ਤੁਸੀਂ ਆਪਣੀ ਲੌਬੀ ਜਿਹੜੀ ਹੈ ਉਹ ਜਿਹੜੇ ਫੈਡਰਲ ਸਾਡੇ MP ਨੇ ਉਹਨਾਂ ਦੇ ਉੱਪਰ ਨਾਲ ਰੱਖੋ ਕਿ ਉੱਪਰੋਂ ਇਹਦੇ ਤੇ ਇੰਜੰਕਸ਼ਨ ਆਵੇ ਤੇ ਥੱਲੇ ਕਿਉਂਕਿ ਕੋਰਟਸ ਆਪਾਂ ਇਹਦੇ ਵਿੱਚ ਨਹੀਂ ਗਏ ਹਾਂ ਲੀਜ਼ਾ ਰੇਟ ਨੇ ਆ ਕੇ ਜਦ ਰੇਟ ਨੇ ਆ ਕੇ ਜਦ ਕੀਤਾ ਸੀ ਉਹ ਕਹਿੰਦੇ ਨੋ ਨੋ ਮੈਂ ਸਾਡੇ ਅੰਡਰ ਆ ਇਹ ਜਦ ਸਟ੍ਰਾਈਕ ਦੇ ਵੇਲੇ ਆਪਾਂ ਨੂੰ ਪਤਾ ਹੁਣ ਇਸ ਦਾ ਖਿਆਲ ਇਹ ਰੱਖਿਆ ਜਾਵੇ ਜੇ ਫੈਡਰਲ ਦੇ ਅੰਡਰ ਆ ਇਹ ਉਹਨਾਂ ਦੀ ਜੁਰੀਡਿਕਸ਼ਨ ਦੇ ਵਿੱਚ ਆ ਫਿਰ ਉਹ ਇੰਟਰਵੀਨ ਕਰਨ ਪਹਿਲਾਂ ਹੀ ਬਰਾਬਰ ਨੀ ਜ਼ਿੰਦਗੀ ਦੇ ਖਰਚੇ ਇੰਨੇ ਵਧੇ ਹੋਏ ਨੇ ਡੀਜ਼ਲ ਵਾਲਾ ਤਾਂ ਮਹੀਨਾ ਅਟਕੋ ਤੁਸੀਂ 30-30 ਸੈਂਟ 25-25 ਸੈਂਟ ਗੈਸ ਤੇ ਡੀਜ਼ਲ ਮਹਿੰਗੇ ਹੋ ਰਹੇ ਨੇ ਹੋਰ ਅਗਲੇ ਮਹੀਨੇ ਦੇਖਿਓ ਤੁਸੀਂ ਕਿਉਂਕਿ ਉਹਦਾ ਕਾਰਨ ਹੈ ਲੋਕਲ ਰਿਫਾਇਨਰੀਆਂ ਜਿਹੜੀਆਂ ਬੰਦ ਹੋ ਰਹੀਆਂ ਨੇ ਤੇ ਵੱਡਾ ਕਾਰਨ ਇਹ ਆ ਕਿ ਅਲਬਰਟਾ ਤੋਂ ਜਿਹੜੇ ਗੈਸ ਸਟੇਸ਼ਨ ਵਾਲੇ ਸਿੱਧਾ ਡੀਜ਼ਲ ਜਾਂ ਗੈਸ ਲੈ ਕੇ ਆਉਂਦੇ ਸੀ ਉਹਨਾਂ ਦਾ ਬੰਦ ਉਹਨਾਂ ਨੂੰ ਕਰਤਾ ਇਹਦੇ ਤੇ ਨਿਗਾਹ ਰੱਖੋ ਜਿਹੜਾ ਨਾਲ ਬੰਦਾ ਖੜਦਾ ਹੈ ਉਸਨੂੰ ਮਾਣ ਪੂਰਾ ਦਿਓ ਜਿਹੜਾ ਕੋਈ ਨਾਲ ਨਹੀਂ ਖੜਦਾ ਲੋਕਾਂ ਚ ਕਲੀਅਰ ਕਰੋ ਵੀ ਇਹ ਨਾਲ ਨਹੀਂ ਖੜ ਰਿਹਾ ਤੇ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਇੱਕ ਹੋਰ ਕਰਨੀ ਚਾਹੁੰਦਾ ਹੈ ਉਹ ਇਸ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਵੀ ਜਦ ਕੰਮ ਕਰਤਾ ਤਾਂ ਕੰਮ ਕਰਨ ਤੋਂ ਬਾਅਦ ਮੌਕੇ ਤੇ ਆ ਕੇ ਕੋਈ ਇਸ ਤਰ੍ਹਾਂ ਨਾ ਕਰੇ ਵੀ ਅਸੀਂ ਇਸ ਨੂੰ ਕਰਾਇਆ ਇਹਦਾ ਵੀ ਖਿਆਲ ਰੱਖਣ ਦੀ ਲੋੜ ਠੀਕ ਹੈ ਸਾਹਿਬ ਬਿਲਕੁਲ ਜੀ ਹਾਂਜੀ ਹਾਂਜੀ ਗਿੱਲ ਸਾਹਿਬ ਮੈਂ ਜੀ ਦੁਬਾਰਾ ਰਿਪੀਟ ਕਰਦਾ ਫਿਰ ਸਾਡੇ ਵਕੀਲਾਂ ਦੇ ਪੈਨਲ ਨੇ ਮਾਨਯੋਗ MPਆਂ ਦੀ ਹਾਜ਼ਰੀ ਦੇ ਵਿੱਚ ਕਿਹਾ ਵੀ ਤੁਹਾਡੇ ਕੋਲ ਰਾਈਟ ਹੈਗਾ ਆ ਤੁਸੀਂ ਬਿਲਕੁਲ ਦਖਲ ਅੰਦਾਜ਼ੀ ਕਰ ਸਕਦੇ ਆ ਕੈਨੇਡੀਅਨ ਪਾਰਲੀਮੈਂਟ ਦੇ ਲਾਅ ਦੇ ਵਿੱਚ ਤੇ 31 ਤਰੀਕ ਨੂੰ ਗਿੱਲ ਸਾਹਿਬ ਪਾਰਲੀਮੈਂਟ ਖੁੱਲਣੀ ਆ ਜੀ ਠੀਕ ਹੈ ਤੇ ਜੇ ਵਰਸਟ ਟੂ ਵਰਸਟ ਵੀ ਹੋਇਆ ਤੇ ਸਾਡੀ ਕੋਸ਼ਿਸ਼ ਫਿਰ ਇਹ ਹੋਊਗੀ ਕੱਲੀ ਟਰਾਕੇਜ ਨਹੀਂ ਹੋਊ ਫਿਰ ਸਾਰੇ ਦਾ ਸਾਰਾ ਜਿਹੜਾ ਪੋਰਟ ਆਫ ਵੈਨਕੂਵਰ ਦਾ ਬੋਰਡ ਆ ਨਾ ਜੀ ਉਹ ਬੋਰਡ 31 ਤਰੀਕ ਨੂੰ ਭੰਗ ਹੋਊਗਾ ਫਿਰ ਇਹਨਾਂ ਨੂੰ ਵੀ ਇੱਕ ਵਾਰੀ ਅਕਲ ਆਜੂਗੀ ਬਈ ਜਿਹੜਾ ਡਾਊਨ ਟਾਊਨ ਦੀਆਂ ਘੁੰਮਵੀਆਂ ਕੁਰਸੀਆਂ ਤੇ ਬੈਠ ਕੇ ਸੋਚਦੇ ਆ ਨਾ ਬਈ ਅਸੀਂ ਰਾਜੇ ਆ ਤਾਂ ਇਹ ਕੋਈ ਕੀੜੇ ਮਕੌੜੇ ਆ ਏਦਾਂ ਨੀ ਹੋਣਾ ਬਿਲਕੁਲ ਠੀਕ ਆ ਇਹਦਾ ਖਿਆਲ ਰੱਖੋ ਪਹਿਰਾ ਦੋ ਤੇ ਮੰਚ ਸਦਾ ਤੁਹਾਡੇ ਨਾਲ ਆ ਜਦ ਮਰਜ਼ੀ ਆ ਕੇ ਤੁਸੀਂ ਗੱਲ ਕਰਨੀ ਹੈ ਕਰ ਸਕਦੇ ਹੋ ਸ਼ੁਭ ਸ਼ੁਕਰੀਆ ਗਿੱਲ ਸਾਹਿਬ ਸ਼ੁਕਰੀਆ ਗਿੱਲ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਹਿਬ ਗਗਨ ਸਿੰਘ ਅਸੀਂ ਤੁਹਾਨੂੰ ਕਿ ਕੀ ਹੋ ਰਿਹਾ ਲੇਟੈਸਟ ਤੇ 10 ਸਾਲ ਵਾਲੀ ਜਿਹੜੀ ਇਹ ਹੋ ਰਹੀ ਹੈ ਉਮਰ ਦਾ ਚੱਕਰ ਤੇ ਉਹਦੇ ਵਿੱਚ ਹੁਣ ਫੇਰ ਖਰਚਾ ਹੋਏਗਾ ਫੇਰ ਕਿਉਂਕਿ ਵਧੀਆ ਟਰੱਕ ਚੱਲਦੇ ਨੇ ਇਹਦਾ ਕੋਈ ਚੱਕਰ ਨੀ ਹੈ ਪਰ ਜਦ ਇਹੋ ਕੁਛ ਹੋਏਗਾ ਤਾਂ ਫੇਰ ਵਕਤ ਤੋਂ ਪਹਿਲਾਂ ਪਹਿਰਾ ਦੇਣ ਦੀ ਲੋੜ ਆ ਪੂਰੀ ਅਕਾਊਂਟੇਬਲ ਕਰੋ 1:20 ਹੋਏ ਨੇ ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਹੈ ਉਹ ਇਸ ਤੋਂ ਵੀ ਅੱਗੇ ਆਪਾਂ ਲੈ ਕੇ ਜਾਣਾ ਹੈ ਕਿ ਕਮਿਊਨਿਟੀ ਨੂੰ ਜਿਹੜੇ ਦਰਪੇਸ਼ ਮਸਲੇ ਹੈ ਉਹ ਚਾਹੇ ਜਿਹੜੇ ਲੈਵਲ ਤੇ ਮਰਜ਼ੀ ਨੇ ਜਿਨ੍ਹਾਂ ਦਾ ਕੋਈ ਨਾ ਰਾਜਨੀਤਿਕ ਹੱਲ ਹੋ ਸਕਦਾ ਇੱਕ ਪੋਲੀਟੀਕਲ ਪਾਰਟੀਆਂ ਨੇ ਰਿਪ੍ਰੈਜੈਂਟੇਸ਼ਨ ਤੁਹਾਨੂੰ ਦਿੱਤੀ ਹੋਈ ਹੈ ਹਰ ਲੈਵਲ ਤੇ ਮਿਊਨਸਪੈਲਿਟੀ ਤੋਂ ਲੈ ਕੇ ਪ੍ਰੋਵਿੰਸ਼ੀਅਲ ਤੇ ਫੈਡਰਲ
ਉਹ ਦਿੱਤੀ ਕਿਹਦੇ ਕਰਕੇ ਆ? ਤੁਹਾਡੀ ਬਹੁਤਾਤ ਕਰਕੇ, ਤੇ ਜਿਹਦੇ ਵਿੱਚ ਤੁਹਾਡੀ ਗਿਣਤੀ ਹੈ, ਗਿਣਤੀ ਦੇ ਹਿਸਾਬ ਨਾਲ ਇਹ ਸਾਰੀਆਂ ਚੀਜ਼ਾਂ ਹੀ ਇਉਂ ਨੇ। ਕੱਲਾ ਰਾਜਨੀਤਿਕ ਨਹੀਂ, ਸਾਰਾ ਵੀ ਆ, ਰੇਡੀਓ ਵੀ ਜਿਹੜੇ ਨੇ ਇਹ ਵੀ ਤਾਂ ਹੀ ਮਿਲਦੇ ਨੇ ਜਿੱਥੇ ਤੁਹਾਡੀ ਗਿਣਤੀ ਵੱਧ ਗਈ। ਫਿਰ CRTC ਕੈਨੇਡੀਅਨ ਰੇਡੀਓ ਐਂਡ ਟੈਲੀਵਿਜ਼ਨ ਕਾਰਪੋਰੇਸ਼ਨ ਦੇਖਦੀ ਹੈ ਬਈ ਭਾਈ ਇੱਥੇ ਗਿਣਤੀ ਹੋ ਗਈ, ਇਹਨਾਂ ਨੂੰ ਰੇਡੀਓ ਜਾਂ TV ਹੋਰ ਦਿੱਤਾ ਜਾ। ਉਹਦੇ ਲਈ ਫਿਰ ਉਹ ਆਪਣੇ ਦਰਖਾਸਤਾਂ ਲੈਂਦੀ ਹੈ, ਦਰਖਾਸਤਾਂ ਚ ਫਿਰ ਇਹ ਆਪਣੀ ਆਪਣੀ ਜਿਹਨੇ ਜ਼ੋਰ ਲਾਉਣਾ ਉਹ ਆਪਣੇ ਤੌਰ ਤੇ ਕੋਸ਼ਿਸ਼ ਕਰਦਾ। ਉਹਦੇ ਲਈ ਕੰਸਲਟੈਂਟ ਆਉਂਦੇ ਨੇ, ਕੰਸਲਟੈਂਟ ਇੰਜੀਨੀਅਰ ਆਉਂਦੇ ਨੇ, ਉਹ ਦੱਸਦੇ ਨੇ ਆਪਣਾ ਆਪਣਾ ਕੇਸ ਉਹ ਪਾਉਂਦੇ ਆ ਵੀ ਅਸੀਂ ਚੰਗੇ ਆ, ਦੂਜਾ ਕਹਿੰਦਾ ਅਸੀਂ ਚੰਗੇ ਆ, ਤੇ ਫਿਰ ਉੱਥੇ ਹੀਅਰਿੰਗ ਹੁੰਦੀ ਹੈ। ਹੀਅਰਿੰਗ ਤੇ ਜਿਹਦੇ ਨੰਬਰ ਵਧੀਆ ਹੁੰਦੇ ਨੇ ਉਹਨੂੰ ਇਹ ਰੇਡੀਓ ਮਿਲ ਜਾਂਦੇ ਨੇ। ਇਸ ਤਰ੍ਹਾਂ ਹੀ ਤੁਹਾਡੇ ਲਈ ਇਹ ਜਿਹੜਾ ਰਾਜਨੀਤੀ ਵੀ ਹੋਈ ਹੈ, ਰਾਜਨੀਤਿਕ ਉਹ ਦੇਖਦੇ ਨੇ ਸਰੀ ਦੇ ਵਿੱਚ ਹੁਣ ਲੱਖ ਬੰਦਾ ਇੱਥੇ ਇੰਨੀਆਂ ਰਾਈਡਿੰਗ ਨੇ, ਰਾਈਡਿੰਗ ਦੇ ਵਿੱਚ ਹੁਣ ਪਾਰਟੀਆਂ ਇੱਕ ਮੈਂਬਰ ਜਿੱਤਣ ਦੇ ਲਈ ਫਿਰ ਕਮਿਊਨਿਟੀ ਦੇ ਵਿੱਚੋਂ ਬੰਦੇ ਭਾਲਦੇ ਨੇ ਵੀ ਹਾਂ ਇਹਨਾਂ ਨੂੰ ਤੁਹਾਨੂੰ ਇੱਥੇ ਅਸੀਂ ਦਿੰਦੇ ਹਾਂ, ਤੇ ਉਹ ਬਾਅਦ ਫਿਰ ਜਦੋਂ ਜਿੱਤ ਕੇ ਚਲੇ ਜਾਂਦੇ ਨੇ ਫਿਰ ਜਦ ਕਮਿਊਨਿਟੀ ਤੰਗੀ ਚ ਰਹਿੰਦੀ ਹੈ ਉਹ ਇੱਕ ਇਸ਼ੂ ਹੈ। ਉਹਦੇ ਰਾਹੀਂ ਆਪਾਂ ਰੋਜ਼ ਜਾਂਦੇ ਹਾਂ, ਰੋਜ਼ ਨਿਕਲਦੇ ਹਾਂ। ਅੱਛਾ ਇਹਦਾ ਇਹਦਾ ਹੁਣ ਕਾਰਨ ਇਹ ਨਹੀਂ ਹੈ ਕਿ ਇਹ ਰਾਜਨੀਤਿਕ ਬੰਦੇ ਕੰਮ ਨਹੀਂ ਕਰਨਾ ਚਾਹੁੰਦੇ, ਨਹੀਂ ਕਰਨਾ ਚਾਹੁੰਦੇ ਨੇ। ਕਈ ਵਾਰ ਇਹਨਾਂ ਦੇ ਅਧਿਕਾਰ ਖੇਤਰ ਤੋਂ ਵੀ ਬਾਹਰ ਦੀ ਗੱਲ ਹੈ। ਦੇਖੋ ਇਹਨਾਂ ਦੀ ਸਾਈਡ ਵੀ ਆਪਾਂ ਨੂੰ ਲੈਣੀ ਚਾਹੀਦੀ ਹੈ, ਇੱਕ ਪਾਸੇ ਨੂੰ ਨਹੀਂ ਤੁਰਨਾ। ਕਈ ਵਾਰ ਇਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ, ਪਰ ਨੰਬਰ ਦੋ ਜਦ ਅਧਿਕਾਰ ਖੇਤਰ ਤੋਂ ਬਾਹਰ ਹੈ ਫਿਰ ਅਸੀਂ ਕਹਿੰਦੇ ਹਾਂ ਵੀ ਫਿਰ ਠੀਕ ਹੈ ਜੇ ਇਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ, ਪਰ ਬਾਹਰ ਨਿਕਲ ਕੇ ਗੱਲ ਤਾਂ ਕਰਨ ਫਿਰ ਵੀ ਭਾਈ ਆਹ ਕੀ ਕਰਦੇ ਹੋ ਤੁਸੀਂ, ਇਹ ਸਾਡੇ ਲੋਕਾਂ ਨਾਲ ਕੀ ਹੋ ਰਿਹਾ। ਉਹ ਗੱਲ ਫਿਰ ਟਿਕ ਜਾਂਦੀ ਹੈ, ਕਿਸੇ ਪਾਸੇ ਜਾਂਦੀ ਨਹੀਂ। ਜ਼ੋਰ ਲਾਉਣ ਵਾਲੇ ਹੜਤਾਲਾਂ ਤੇ ਜਾਂ ਅਸਲ ਤਾਂ ਮੈਂ ਜੇ ਮੈਂ ਆਮ ਜਨ ਸਧਾਰਨ ਦੀ ਗੱਲ ਕਰਾਂ, ਜਿਹੜੀ ਵੱਡੀ ਕਹਾਣੀ ਜਿੱਥੋਂ ਦੁਖੀ ਕਹਾਣੀ ਇਹ ਹੈ ਵੀ ਜਿਹਦੇ ਗੱਲ ਪੈ ਗਈ ਉਹਦੀ ਓ ਰਹਿ ਗਈ ਬਸ। ਇਹਦੇ ਕਰਕੇ ਤੇ ਹੁਣ ਜੇ ਆਪਾਂ ਕਹੀਏ ਵੀ ਸਾਰੇ ਭਾਈਚਾਰੇ ਦੇ ਵਿੱਚ ਇਹ ਮਰਜ਼ ਹੈ ਜਾਂ ਸਾਰਿਆਂ ਦੇ ਮਰਜ਼ ਹੈ, ਪਰ ਬਹੁਤ ਭਾਈਚਾਰਾ ਜਿਹੜਾ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ, ਸਾਡਾ ਇਕੱਠ ਨਹੀਂ ਹੁੰਦਾ। ਇਹ ਸਾਨੂੰ ਮੰਨਣੀ ਪਊਗਾ, ਜਿਹਦੀ ਹੋ ਗਈ ਇੱਕ ਵਰਗ ਦੀ ਹੋ ਗਈ ਉਹ ਕਹਿੰਦਾ ਬਸ ਖਤਮ, ਕਹਾ ਇਕੱਠ ਨਹੀਂ ਹੁੰਦੇ, ਅਸੀਂ ਸਮਾਂ ਨਹੀਂ ਹੈ ਸਾਡੇ ਕੋਲ, ਅਸੀਂ ਇਕੱਠਾਂ ਚ ਜਾਂਦੇ ਨਹੀਂ, ਅਸੀਂ ਜ਼ੋਰ ਨਹੀਂ ਦਿਖਾਉਂਦੇ। ਇਹਦੇ ਕਰਕੇ ਜਦ ਤੁਸੀਂ ਜ਼ੋਰ ਨਹੀਂ ਦਿਖਾਉਂਦੇ ਤਾਂ ਰਾਜਨੀਤਿਕ ਬੰਦੇ ਕਹਿੰਦੇ ਛੱਡ ਬਸ, ਲੀਵ ਇਟ, ਕੀ ਕਰਨਾ ਇਹ ਚ, ਇਹਨਾਂ ਦਾ ਕੀ ਡਰ, ਇਹਨਾਂ ਦਾ ਕੀ ਡਰ ਆ ਸਾਨੂੰ? ਜਦ ਮਤਲਬ ਕੋਈ ਸੱਦਿਆ ਹੋਇਆ ਉੱਥੇ ਬੰਦੇ ਹੀ 50 ਆਏ ਨੇ, ਉਹ ਕਹਿੰਦੇ ਬਸ ਫਿਰ ਆਪਾਂ ਨੂੰ ਲੋੜ ਨਹੀਂ ਹੋਣੀ। ਸੋ ਇਹ ਜਿਹੜੀ ਹੁਣ ਇਹ ਮੁਸ਼ਕਲ ਵੱਡੀ ਹੈ, ਇੱਕ ਇੱਕ ਨੂੰ ਪੈਂਦੀ ਹੈ। ਕੁਝ ਕੁ ਚੀਜ਼ਾਂ ਤਾਂ ਦੇਖੋ ਹੋ ਜਾਂਦੀਆਂ ਨੇ ਤੁਹਾਡੇ ਪੱਧਰ ਤੇ, ਜਦ ਤੁਸੀਂ ਕਿਸੇ ਮੀਡੀਆ ਚ ਰੌਲਾ ਪਾ ਲਿਆ ਜਾਂ ਕੋਈ ਗੱਲ ਕਰ ਲਈ ਤੁਹਾਡੀ ਤਰਜਮਾ ਕਰਕੇ ਸੰਬੰਧਿਤ ਅਧਿਕਾਰਤ ਮੰਤਰੀ ਕੋਲ ਚਲੇ ਗਿਆ ਤੇ ਮੰਤਰੀ ਨੇ ਉਹਦਾ ਕੋਈ ਹੀਲਾ ਕਰ ਲਿਆ ਤਾਂ ਉਹ ਗੱਲ ਹੋ ਜਾਂਦੀ ਹੈ। ਹੁਣ ਮਸਲਨ ਹੁਣ ਲੇਟੈਸਟ ਜੇ ਮੈਂ ਹੁਣ ਦੇ ਸਮੇਂ ਦੀ ਗੱਲ ਦਾ ਮਾਂ ਕਹਿ ਕੇ ਗਿਆ ਨੇ ਗਗਨ ਸਿੰਘ, ਇਹਨੂੰ ਛੱਡੀਏ, ਹੜ੍ਹ ਪੀੜਤਾਂ ਦੀ ਗੱਲ ਕਰ ਲਈਏ। ਹੁਣ ਐਪਿਸੋਡ ਵਾਲਿਆਂ ਦੀ 20 ਨਵੰਬਰ ਦਾ ਆਇਆ ਹੋਇਆ, 20 ਜਨਵਰੀ ਹੋ ਗਈ, 2 ਮਹੀਨੇ ਹੋ ਗਏ, ਹੁਣ ਪੈਕੇਜ ਕਦ ਆਊਗਾ? ਉਹ ਕਦ ਪੈਕੇਜ ਦੇਣਾ? ਹੁਣ ਹਲੇ ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਦਿਖਦੀ ਨੀ? ਉਜਾੜਾ ਨੀ ਦਿਖਦਾ, ਪਾਣੀ ਨੀ ਦਿਖਦਾ, ਘਰ ਢਹੇ ਹੋਏ ਨੀ ਦਿਖਦੇ, ਤੇ ਫਸਲ ਬਰਬਾਦ ਹੋ ਨੀ ਦੇਦੀ? ਹੁਣ ਪੈਕੇਜ ਕਿਹੜਾ ਆੜਿਆ ਹੋਇਆ? ਉਹ 2 ਮਹੀਨੇ ਕਿੱਥੋਂ ਕਿਵੇਂ ਰਹਿ ਰਹੇ ਨੇ ਲੋਕ, ਕਿਸੇ ਨੇ ਪੁੱਛਿਆ? ਆਪਾਂ ਸਾਰਿਆਂ ਨੇ ਇਕੱਠ ਕੀਤੇ ਨੇ, ਗੁਰਦੁਆਰਾ ਸਾਹਿਬ ਇਕੱਠੇ ਹੋਏ ਨੇ, ਤੇ ਰੀਪ੍ਰਜੈਂਟੇਸ਼ਨ ਸੂਬੇ ਵੱਲੋਂ ਤੇ ਫੈਡਰਲ ਮਿਨਿਸਟਰ ਆਇਆ ਹੋਇਆ, ਸੂਬੇ ਦਾ ਮਿਨਿਸਟਰ ਐਗਰੀਕਲਚਰ ਆਇਆ, ਤਾਂ ਉਹਦੇ ਚ ਹੁਣ ਫਿਰ ਕਦ ਕਰਨਗੇ? ਜੇ ਕੁਛ ਨੀ ਤਾਂ 5-10% ਇਹ ਵੀ ਆਹ ਲਓ ਫੜੋ ਵੀ ਫੜੋ ਤੁਸੀਂ ਆਪਣਾ ਕਰੋ। ਕਿਸੇ ਨੇ ਕੰਮਾਂ ਤੋਂ ਗਏ, ਘਰਾਂ ਤੋਂ ਗਏ, ਸਿਰ ਤੇ ਛੱਤ ਨਹੀਂ, ਹੁਣ ਉਹਦਾ ਕਾਰਨ ਕੀ ਹੋ ਗਿਆ ਵੀ ਸਾਰੇ ਅਸੀਂ ਇੱਕ ਜਗ੍ਹਾ ਤੇ ਨੀ ਖੜੇ ਆ ਕੇ? ਅੱਧੇ ਇਹ ਕਹਿਣ ਲੱਗ ਜਾਣਾ ਇਹਨਾਂ ਕੋਲ ਪੈਸੇ ਬਹੁਤ ਨੇ, ਫਾਰਮਰਾਂ ਕੋਲ ਬਥੇਰੀ, ਇਹਨਾਂ ਦੀ ਮਹਿੰਗੀ ਹੋ ਗਈ,
ਇੱਕ ਵਰਗ ਉਹਨਾਂ ਨੂੰ ਬੀਜਿਆਂ ਤੇ ਖੜਾਉਣ ਲੱਗ ਗਿਆ, ਉਹਨਾਂ ਇਹਨਾਂ ਨੇ ਬਹੁਤ ਐਲਐਮਆਈਆਂ ਵੇਚੀਆਂ ਨੇ। ਕਿਹਨੂੰ ਪਤਾ ਯਾਰ ਵੀ ਕਿਹਨੇ ਵੇਚੀਆਂ, ਕੌਣ ਕਿਸੇ ਕੋਲ ਹੈ ਕੋਈ ਰੈਕਰਡ, ਕੋਈ ਕਹਿ ਸਕਦਾ ਕਿ ਫਲਾਣਾ ਫਾਰਮਰ ਹੈ ਉਹਨੇ ਆਹ ਕੁਛ ਕਰ। ਜਦ ਅਸੀਂ ਆਪੇ ਇਹ ਗੱਲਾਂ ਕਰਨ ਲੱਗ ਜਾਂਦੇ ਹਾਂ ਸੂਬੇ ਦੇ ਬੰਦਿਆਂ ਤੱਕ, ਉਹ ਗੱਲਾਂ ਪਹੁੰਚ ਜਾਂਦੀਆਂ ਨੇ ਉਹ ਗੱਲਾਂ ਚ। ਦੁੱਖ ਦੀ ਕਹਾਣੀ ਇਹ ਹੈ ਸਭ ਤੋਂ ਵੱਡੀ ਭਾਈਚਾਰੇ ਚ, ਜਿਹਦੇ ਗੱਲ ਦੀ ਰਹਿ ਗਈ ਪੈ ਗਈ, ਮੈਂ ਤਾਂ ਹੀ ਤਾਂ ਕਹਿਣਾ ਉਹਦੀ ਓ ਰਹਿ ਗਈ ਬਸ। ਤੁਸੀਂ ਹੁਣ ਬਹੁਤ ਪਿਆਰ ਕਰਦੇ ਹਾਂ ਅਸੀਂ ਬਈ ਬੰਦਾ ਬੇਬਾਕ ਚਾਹੀਦਾ, ਬੰਦਾ ਚੜ੍ਹਦੀ ਕਲਾ ਚਾਹੀਦਾ, ਬੰਦੇ ਨੂੰ ਆਹ ਗੱਲ ਕਰਨੀ ਚਾਹੀਦੀ ਹੈ, ਬੰਦਾ ਸੱਚ ਤੇ ਖੜਨਾ ਚਾਹੀਦਾ, ਸਵਾਦ ਲਿਆ ਤਾਂ ਮਤਲਬ ਗੱਲ ਹੀ ਕੋਈ ਨੀ। ਜੇ ਵਕਤ ਪੈ ਗਿਆ ਉਹਦੇ ਬਾਅਦ ਫੇਰ ਕਮਿਊਨਿਟੀ ਕੀ ਘਟਾ ਟੋਪ ਖੜ ਜੂ ਆ ਕੇ, ਆਹ ਖੜੇ ਆ ਸਾਡਾ ਬੰਦੇ ਦਾ, ਆਹ ਕਰੋ ਸਾਡੇ ਦਾ, ਇਹ ਕੀ ਕੀਤਾ ਤੁਸੀਂ, ਉਹ ਕੀ ਕੀਤਾ, ਇੱਥੇ ਹੋ ਜਾਵੇ ਪਿੱਛੇ ਹੋ ਜਾਵੇ ਕਿਤੇ ਹੋ ਜੂ, ਨਹੀਂ ਫੇਰ ਵੀ ਗੱਲਾਂ ਚੱਲਣੀਆਂ। ਫੇਰ ਕਹਾਣੀ ਆ ਮੀਡੀਆ ਦੇ ਲਾ ਲਓ, ਉਹ ਕਹਿੰਦੇ ਇਹਨੂੰ ਕਿਹਾ ਸੀ ਅਸੀਂ ਉੱਚੀ ਬੋਲਣ ਨੂੰ, ਇਹਨੂੰ ਕਿਹਾ ਸੀ ਅਸੀਂ ਸੱਚ ਬੋਲਣ ਨੂੰ, ਬਾਕੀ ਵੀ ਜਿਵੇਂ ਬੋਲਦੇ ਸੀ ਇਹ ਵੀ ਬੋਲੀ ਜਾਂਦਾ, ਮੈਂ ਆਪਣੀ ਨੀ ਗੱਲ ਕਰਦਾ, ਕੋਈ ਵੀ ਕਿਸੇ ਦੀ ਗੱਲ ਕਰ। ਜਦ ਆਹ ਸਾਡਾ ਸੁਨੇਹਾ ਵੋਟਾਂ ਵੇਲੇ, ਹੁਣ ਗਗਨ ਸਿੰਘ ਕਹਿ ਗਏ ਨੇ ਬਈ ਆ ਸਵਾਲ ਮੈਨੂੰ ਕਿਸੇ ਰੇਡੀਓ ਦੇ ਉਹਦੇ ਚ ਪੁੱਛ ਲਿਆ ਸੀ ਵੀ ਭਾਈ ਜੇ ਨਾ ਤੇਰੀ ਸੁਣੀ ਫਿਰ ਕੀ ਕਰੇਗਾ, ਮੈਂ ਕਿਹਾ ਨਹੀਂ ਸੁਣੀ ਵਾਪਸ ਆ ਜਾਵਾਂਗੇ ਛੱਡ ਕੇ। ਉਹਨੇ ਉਹ ਮੇਰਾ ਖਹਿੜਾ ਉਹ ਝੱਗੇ ਪਾੜੇ, ਦੂਜੇ ਦਿਨ ਨਾਲ ਦੇ ਯਾਰਾਂ ਨੇ ਸਵੇਰੇ ਦੋ ਜਿਹੜੇ ਵੱਡੇ ਨੇ ਥੰਮ ਉਹ ਕਹਿਣ ਲੱਗ ਗਏ, ਕਹਿੰਦੇ ਫਿਰ ਚੁਣਨ ਦੀ ਇਹਨੂੰ ਕੀ ਲੋੜ ਆ ਜੇ ਇਹਨੇ ਰਿਜ਼ਾਈਨ ਕਰਨਾ, ਚੱਲ ਪਾਤੀ ਪੁੱਠੀ ਕਹਾਣੀ। ਜਾਂ ਉਹ ਜਗਮੀਤ ਸਿੰਘ ਨੂੰ ਤਾਂ ਕਹਿਤਾ ਵੀ ਟਰੂਡੋ ਦੀ ਮਦਦ ਕਰਨੀ, ਫਿਰ ਟਰੂਡੋ ਵੀ ਵੋਟ ਪਾ ਦਿਓ, ਚੱਲ ਤੇ ਗਾਂਹ ਅਸੀਂ ਸੁਣਨ ਵਾਲੇ ਉਹੀ ਗੱਲ, ਹਾਂ ਆਹ ਗੱਲ ਠੀਕ ਹੈ। ਮਤਲਬ ਗੱਲ ਇਹ ਮੈਂ ਜਿਹੜੀ ਨਾਲ ਇਹ ਕਰਨੀ ਚਾਹੁੰਦਾ ਬਈ ਅਸੀਂ ਫਿਰ ਕਦ ਸ਼ੋਅ ਕਰਾਂਗੇ ਵੀ ਅਸੀਂ ਯਾਰ ਇੱਕ ਕਮਿਊਨਿਟੀ ਦੇ ਤੌਰ ਤੇ ਆ। ਦਿਨ ਬਾਪੂ ਦਾ ਲੰਘ ਕੇ ਗਿਆ ਪ੍ਰਕਾਸ਼ ਪੁਰਬ ਪਰਸੋਂ, ਫੋਨ ਕਮਲਾ ਕੀਤਾ ਪਿਆ ਸੀ ਵਧਾਈਆਂ ਦੇ ਦੇ ਕੇ ਇੱਕ ਦੂਜੇ ਨੂੰ, ਆਪਾਂ ਮੈਨੂੰ ਨੀ ਮੈਂ ਵੀ ਦਿੰਦੇ ਸਾਰਿਆਂ ਨੂੰ ਵਧਾਈ ਆ, ਦਸਮ ਪਿਤਾ ਸ਼ਮਸ਼ੀਰ ਦੇ ਮਾਲਕ ਤੀਰਾਂ ਵਾਲੇ ਸੋਨੇ ਦੇ ਤੀਰਾਂ ਵਾਲੇ, ਪਰ ਉਹ ਕਹਿੰਦਾ ਕੀ ਆ ਪਿਓ ਕਦੇ ਸੁਣਿਆ ਸੀ, ਜਿਹਨੇ ਸੱਚ ਤੇ ਹੱਕ ਤੇ ਪੁੱਤ ਵਾਰ ਤੇ ਐਨ ਦੇਖ ਕੇ ਗੜੀ ਤੋਂ ਵੀ ਉਹ ਦੇਖ ਬਰਛੀ ਪੈਂਦੀ, ਵੱਡੇ ਦੇ ਪਈ ਹੁਣ ਛੋਟੇ ਦੇ ਪਈ, ਦੂਜੇ ਦੋ ਨੌ ਤੇ ਸੱਤ ਵਰਿਆਂ ਦੇ ਕੰਧਾਂ ਚ ਖੜਾ ਕੇ, ਕੀ ਅਸੀਂ ਉਹਦੇ ਪੁੱਤ ਹੋ ਗਏ, ਕੀ ਅਸੀਂ ਸੱਚ ਦੇ ਖੜਦੇ ਹਾਂ, ਨਹੀਂ ਜੇ 10% ਖੜਦੇ ਜਾਂ 90 ਨੀ ਖੜਦੇ ਤਾਂ ਕੀ ਕਰਾਂਗੇ ਅਸੀਂ, ਸਾਡੇ ਤਾਂ ਗਾਹਾਂ ਬਣ ਗਈਆਂ ਨੇ। ਜਿੱਦਣ ਅਸੀਂ ਫਿਰ ਆਪਣੀ ਢਾਕ ਤੇ ਲਾਉਣਾ, ਜਿੱਦਣ ਅਸੀਂ ਉਸ ਜਗ੍ਹਾ ਤੋਂ ਭੱਜਣਾ ਵੀ ਅੱਜ ਪਿੱਠ ਕਰ ਦਿਓ, ਉਹਦੇ ਚ ਫਿਰ ਪਹਿਲੀ ਤਾਂ ਗੱਲ ਇਲਾਕਾ ਲਿਆਉਣਾ ਅਸੀਂ, ਫਿਰ ਦੂਜੀ ਗੱਲ ਉਹਦਾ ਰੰਗ ਰੂਪ ਲਿਆਉਣਾ, ਦਾੜੀ ਕੇਸ ਰੱਖੇ ਨੇ ਅੰਮ੍ਰਿਤ ਛਕਿਆ ਨਹੀਂ ਛਕਿਆ, ਫਿਰ ਅੱਛਾ ਇਹਨੇ ਜਦ ਸਾਨੂੰ ਐਂ ਕਿਹਾ ਵੀ ਹੁਣ ਆਇਆ ਤੂੰ, ਫਿਰ ਉਹਦੇ ਤੇ ਲਿਆਉਣਾ, ਅੱਛਾ ਫੇਰ ਗਾਹ ਅਸੀਂ ਇਹ ਦੇਖਣਾ ਵੀ ਜਿਹਦੇ ਅਗੇਂਸਟ ਆ ਉਹਨੇ ਸਾਡੇ ਲਈ ਜ਼ਿੰਦਗੀ ਚ ਕੀ ਕੀਤਾ ਹੋਇਆ, ਹੱਕ ਸੱਚ ਹੋਵੇ ਝੂਠ ਹੋਵੇ, ਫਿਰ ਅਸੀਂ ਉੱਥੇ ਖੜ ਜਾਣਾ, ਇਹਦਾ ਫਲਾਣੇ ਬੰਦੇ ਨੇ ਸਾਡੇ ਲਈ ਬਹੁਤ ਕੀਤਾ ਹੋਇਆ, ਅਸੀਂ ਨੀ ਉਹਦੇ ਅਗੇਂਸਟ ਜਾ ਸਕਦੇ, ਬਸ ਕੀ ਭਾਲਦੇ ਆ ਫਿਰ ਕੌਣ ਅੱਗੇ ਹੋ ਕੇ ਤੁਰੂਗਾ ਸਾਡੇ। ਫਿਰ ਉਸ ਤਰ੍ਹਾਂ ਹੀ ਜੈਸੇ ਥੇ ਵਾਲੀ ਗੱਲ NCC ਵਾਲੀ ਹੋਏਗੀ, ਫਿਰ ਪਤਾ ਕਿਹਨਾਂ ਦੀ ਜਿੱਤ ਦੀ ਹੈ, ਜਿਹੜੇ ਰਲ ਗੜ ਚਿਰੜ ਘੋਗਣੇ ਫਿਰ ਉਹ ਖੁਸ਼ ਹੁੰਦੇ ਨੇ, ਉਹ ਕਹਿੰਦੇ ਦੇਖਿਆ ਮੈਂ ਆਹੀ ਕਹਿੰਦਾ ਸੀ, ਇਹ ਨਾ ਕਰੋ। ਬਹੁਤ ਸਲਾਹੀਏ ਨੇ ਮੀਡੀਆ ਲਈ, ਬਹੁਤ ਸਲਾਹੀਏ ਨੇ, ਉਹ ਕਹਿੰਦੇ ਨਾ ਯਾਰ ਕਾਹਦੇ ਲਈ ਆਪਾਂ ਪੰਗਾ ਲੈਣਾ, ਜਵਾਕ ਪਾਲੋ ਤੁਸੀਂ, ਛੱਡੋ ਮੌਜਾਂ ਕਰੋ, ਇਹਨਾਂ ਨੂੰ ਤੂੰ ਕੀ ਕਰ ਲਏਗਾ, ਇਹ ਤੇਰੇ ਨਾਲ ਕਿਵੇਂ ਖੜ ਜਾਣਗੇ। ਅੱਜ ਤੱਕ ਜਿਹੜੀ ਹੁਣ ਟਰੱਕਰ ਨੇ ਇਹ 500-400 ਟਰੱਕ ਜਿਹੜੇ ਨੇ ਉਹ ਖੜ ਜਾਂਦੇ ਵਿਚਾਰੇ ਫਿਰਦੇ ਨੇ ਮੋਢਿਆਂ ਤੇ ਲਈ, ਕੋਈ ਕਿਤੇ ਤੁਰਿਆ ਫਿਰਦਾ ਕੋਈ ਕਿਤੇ ਤੁਰਿਆ ਫਿਰਦਾ, ਰਹਿ ਗਈ ਗੱਲ ਉੱਥੇ ਬਸ, ਜਾਂਦੀ ਨੀ ਕਿਸੇ ਪਾਸੇ ਕਹਾਣੀ। ਉਹ ਵਪਾਰਕ ਸੰਦੇਸ਼ ਤੇ ਤੁਹਾਡੇ ਇਸ ਤੇ ਬੇਨਤੀ ਕਰਾਂ ਕਿ ਤੁਸੀਂ ਸ਼ਾਮਲ ਹੋਇਓ 1844-247-1550। ਸਰ ਕੁਲਦੀਪ ਸਿੰਘ ਜੀ ਲਾਈਨ ਨੰਬਰ 4 ਤੇ ਹੋ, ਸਤਿ ਸ੍ਰੀ ਅਕਾਲ ਹਰੀਸ਼ ਆਪਣੇ ਬਾਈ ਜੀ, ਜਿਹੜੀ ਸੋ ਮਾਸ ਬੈਲੀ ਆ ਉੱਥੇ ਤਾਂ ਫਾਰਮਾਂ ਦੀ ਪ੍ਰਾਈਸ ਬਹੁਤ ਘੱਟ ਜਾਣੀ ਹੈ, ਕਿਸੇ ਨੇ ਘਰ ਪਾਉਣਾ ਨਾ ਲੈਣੀ ਆ, ਉਹ ਕਿਸੇ ਨੇ ਕੰਮ ਨੀ ਆਉਣੀ, ਉਹ ਜਿੰਨਾ ਜਿੰਨਾ ਫਲੱਡਡ ਏਰੀਆ ਉਹ ਸਾਰਾ ਡੀਵੈਲੂਏਸ਼ਨ ਹੋ ਗਿਆ, ਉਹ
ਪਰ ਗੱਲ ਇਹ ਆ ਸੇਖੋ ਸਾਹਿਬ, ਹੁਣ ਉਹਨਾਂ ਨੂੰ ਕੋਈ ਕਿਸੇ ਪਾਸੇ ਮਦਦ ਵੀ ਨੀ ਮਿਲ ਰਹੀ, ਡਿਵੈਲੂਏਸ਼ਨ ਤਾਂ ਚੱਲ ਜਾ ਦੇਖੀ ਬਹੁਤ ਬਹੁਤ ਜ਼ਿਆਦੇ ਹੈਵੀ ਨੁਕਸਾਨ ਹੈ ਉਹਨਾਂ ਦਾ, ਤੇ ਉਹਨਾਂ ਨੂੰ ਮਦਦ ਮਿਲਣੀ ਚਾਹੀਦੀ ਆ, ਪੈਕੇਜ ਦੇਣੀ ਚਾਹੀਦੀ ਆ। ਹੁਣ ਆਹ ਫੈਸਿਲਿਟੀਆਂ ਦਾ ਬੰਦ ਕਰਤੀਆਂ, ਜਿਮ ਬੰਦ ਕਰਤੇ, $50,000 ਮਹੀਨੇ ਦਾ ਖਰਚਾ ਪੈਂਦਾ ਆ, ਤੇ ਪੈਸਾ ਕਿਸੇ ਨੂੰ ਦਿੱਤਾ ਨੀ ਕੁਛ, ਇੰਨਾ ਟੈਕਸ ਜਾਂਦਾ ਘਰਾਂ ਦੇ ਉੱਤੇ, ਕਿੰਨਾ ਜਾਣ ਲੱਗ ਗਿਆ, ਬੜਾ ਔਖਾ ਹੋ ਗਿਆ ਕੰਮ। ਇਹ ਤਾਂ ਰੀਜ਼ਨ ਇੱਕ ਆ, ਹੁਣ ਦੂਸਰੇ ਬੰਨੇ ਆ ਗਈ ਅਸੈਸਮੈਂਟ ਆ ਗਈ, ਘਰ ਚੱਕ ਤੇ 3-3 ਲੱਖ, 4-4 ਲੱਖ ਹੋਰ, ਮਤਲਬ ਕਿਵੇਂ ਸਰਵਾਈਵ ਕਰੋਗੇ ਲੋਕ, ਕਿਵੇਂ ਜਿਉਣਗੇ। ਇੱਕ ਹੁਣ ਜਿਹੜਾ ਘਰ $2 ਬਿਲੀਅਨ ਦਾ ਆਇਆ, ਉਹਦੇ ਤੇ GST ਕਿੰਨੀ ਚਲੀ ਜਾਂਦੀ ਹੈ, ਗੌਰਮੈਂਟ ਨੂੰ ਟੈਕਸ ਕਿੰਨਾ ਚਲਿਆ ਜਾਂਦਾ, 9% ਪ੍ਰੋਪਰਟੀ ਟੈਕਸ, ਤੇ ਕੋਈ ਰਿਬੇਟ ਰਿਬੂਟ ਦਿੰਦੇ ਨੀ, ਫੰਡ ਤਾਂ ਕੋਈ ਇੰਨਾ ਪਿਆ। ਬਿਲਕੁਲ ਠੀਕ, ਥੈਂਕ ਯੂ, ਥੈਂਕ ਯੂ। ਗੱਲ ਇਹ ਹੈ ਜੀ ਬਈ, ਹੁਣ ਮੈਂ ਉਹ ਇੱਕ ਉਹਦੀ ਤਸਵੀਰ ਤੁਹਾਨੂੰ ਦਿੱਤੀ ਆ, ਜਿਹੜੇ ਹੁਣ ਉਹ ਪਰਿਵਾਰ ਨੇ ਜਿਹਨਾਂ ਦੇ ਰਿਸ਼ਤੇਦਾਰ ਨੇ ਉਹਨਾਂ ਕੋਲੋਂ ਰਹਿ ਰਹੇ ਨੇ, ਬਸ ਉਹਨਾਂ ਦੀ ਗੱਲ ਉਹਨਾਂ ਤੱਕ ਰਹਿ ਗਈ। ਮਤਲਬ ਇਹ ਇੱਕ ਕੇਸ ਹੈ ਜਿਹੜਾ ਆਪਾਂ ਗੱਲ ਕਰਦੇ ਹਾਂ। ਫਿਰ ਇਹ ਜਦ ਆਪਾਂ ਫਿਰ ਸਾਨੂੰ ਜਿਹੜਾ ਭਾਈ ਚ ਅੱਛਾ ਲੁਕਾਈ ਲਈ ਲਾ ਲਾ ਫੜ ਫੜ ਕੇ ਰੱਖਣੇ ਪੈਂਦੇ ਆ, ਫਿਰ ਕਰ ਲਾ ਇੱਥੇ ਵੀ ਲੋਕਾਂ ਲਈ ਆਹ ਕਰਨਾ ਤੇ ਲੋਕਾਂ ਲਈ, ਫਿਰ ਲੱਖੋਂ ਫੜਨੇ ਪੈਂਦੇ, ਨਾ ਨਾ ਬਾਈ ਅਸੀਂ ਕਰਤਾ, ਉਹ ਕਹਿੰਦੇ ਮੈਂ ਕਰਨਾ, ਉਹ ਕਹਿੰਦੇ ਜਿੱਦਣ ਆਪਣੇ ਲਈ ਆਉਂਦੀ ਆ ਗੱਲ ਅਸੀਂ ਚੇਸਲ ਮਾਰ ਦਿੰਦੇ ਹਾਂ। ਇਹ ਇਹ ਬੜੇ ਮਾੜਾ ਵਰਤਾਂਤ, ਜਿਹੜਾ ਵਰਤਾਂਤ ਹੈ ਇਹ ਸਹੀ ਕਰਨ ਦੀ ਲੋੜ ਹੈ। ਮੈਨੂੰ ਨੀ ਪਤਾ ਵੀ ਹੋਰ ਭਾਈਚਾਰਿਆਂ ਚ ਵੀ ਇਸ ਤਰ੍ਹਾਂ ਹੀ ਆ, ਉਹਨਾਂ ਚ ਹੋਵੇ, ਪਰ ਅਸੀਂ ਕੋਈ ਮਾੜੀ ਚੀਜ਼ ਕਾਹਦੇ ਲਈ ਗ੍ਰਹਿਣ ਕਰਨੀ ਆ, ਉਸ ਤਰ੍ਹਾਂ ਹੀ ਰਹਿ ਜਾਂਦੀ ਆ। ਜਿਹਦੇ ਜਦ ਗੱਲ ਪੈ ਗਈ ਗੱਲ, ਉਹ ਗੱਲ ਵਾਲੇ ਦੀ ਉਹ ਰਹਿ ਜਾਣੀ, ਇਹਦਾ ਹੱਲ ਪਤਾ ਨੀ ਕੀ ਆ। ਹੁਣ ਇਹ ਕਿਵੇਂ ਹੋਊਗਾ, ਜਾਂ ਇਹ ਐਵੇਂ ਚੱਲਦੀ ਰਹੂਗੀ ਗੱਲ। ਅਸਲ ਆਪਣੀਆਂ ਆਪਣੀਆਂ ਪੋਕਟਸ ਬਣਾ ਲਈਆਂ, ਸਾਡਾ ਜਿਹੜਾ ਦੁੱਖ ਵੱਡਾ ਸਾਡਾ ਇਹ ਹੋ ਗਿਆ ਨਾ, ਹਰ ਪਾਸਿਓ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਪਣਾ ਆਪਣਾ ਚੁਗਿਰਦਾ ਵੱਲ ਲਿਆ ਇੱਕ, ਉਹਦੇ ਵਿੱਚ ਹੀ ਮਤਲਬ ਜਿਹੜੀ ਖੁਰਗੋ ਪੱਟਦੇ ਆ ਬਾਹਰ ਨੀ ਜਾਂਦੇ। ਰਾਜਨੀਤਿਕ ਬੰਦੇ ਨੇ ਆਪਣਾ ਇੱਕ ਸੈਟਅਪ ਕਰ ਲਿਆ, ਉਹਨਾਂ ਨੇ 1, 2, 3, 4, 5 ਗ੍ਰੇਡੇਸ਼ਨ ਕਰ ਲਈ, 1 ਨੰਬਰ ਵਾਲੇ ਆਹ ਨੇ, 2 ਵਾਲੇ ਆਹ ਨੇ, 3 ਵਾਲੇ, 4 ਵਾਲੇ, 5 ਵਾਲੇ, ਉਹਨਾਂ ਨਾਲ ਉਹਨਾਂ ਦਾ ਬੁੱਤਾ ਲਾਉਂਦੇ ਨੇ, ਜਿਹੜੀ ਗੱਲ ਕਹਿੰਦੇ ਨੇ ਉਹ ਕਰਦੇ ਨੇ। ਇਸ ਤਰ੍ਹਾਂ ਹੀ ਸਮਾਜ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਬਣੀਆਂ ਨੇ, ਉਹ ਕਹਿੰਦੀਆਂ ਨਾ ਇਹ ਨੀ ਤਾਂ ਮੈਂ ਨੀ ਤਾਂ, ਲੋਕਾਂ ਦੇ ਸਿਰਾਂ ਤੋਂ, ਮੈਂ ਬਹੁਤ ਵਾਰ ਕਹਿੰਦਾ ਵੀ ਲੋਕਾਂ ਦੇ ਸਿਰਾਂ ਤੋਂ ਹੀ ਬਣੀਆਂ, ਜਿੰਨੀਆਂ ਵੀ ਆ ਜਥੇਬੰਦੀਆਂ ਬਣੀਆਂ, ਜਿਹਨਾਂ ਨੂੰ ਗਰਾਂਟਾਂ ਸ਼ਰਾਂਟਾਂ ਮਿਲਦੀਆਂ, ਉਹ ਕਿੱਥੋਂ ਬਣੀਆਂ ਨੇ ਭਾਈਚਾਰ ਕਰਕੇ। ਆ ਜਿੱਥੇ ਬੈਠੇ ਮੀਡੀਆ ਦੀ ਮੈਂ ਗੱਲ ਕਰਦਾ, ਇਹ ਕਿਹਦੇ ਦਿੱਤੇ ਲੋਕਾਂ ਨੇ? ਜਦ ਤੁਸੀਂ ਐਸਟੈਬਲਿਸ਼ਮੈਂਟ ਹੋ ਜਾਂਦੀ ਹੈ, ਇੱਕ ਵਾਰ ਸ਼ੁਰੂ ਦੀ ਗੱਲ ਹੈ 99 ਦੀ, 2 ਕੁ ਵਰੇ ਹੋਏ ਸੀ, ਸਿਆਣਾ ਬੰਦਾ ਨਾ ਬਹੁਤ ਬਈ ਵਾਰ ਗੱਲਬਾਤ ਕਰਦਾ, ਉਹ ਇੱਥੇ ਇਉਂ ਹੀ ਇਕੱਠ ਚ ਬੈਠੇ, ਜਾਂ ਬਲੱਡ ਡੋਨੇਸ਼ਨ ਵਾਲੀ ਕੈਂਪੇਨ ਚਲਾਈ ਨਾ, ਸਾਰੇ ਰਲ ਕੇ ਬੈਠੇ। ਸ਼ੁਰੂ ਚ ਕਹਾਣੀ ਸੀ ਵੀ ਪੈਸਾ ਧੇਲਾ ਵੀ ਇਕੱਠਾ ਕਰਨਾ ਹੈ, ਕੈਂਪ ਲੱਗਣੇ ਨੇ, ਇਹ ਲੱਗਣੇ ਨੇ, ਗੱਲ ਝੱਲ ਪਈ ਪੰਜਾਬ ਦੀ। ਬਈ ਯਾਰ ਉੱਥੇ ਨਾ ਕਿਸੇ ਸੰਤ ਦੀ ਗੱਲ ਚੱਲ ਪਈ, ਬਹੁਤ ਪੈਸਾ ਵੀ ਉਹਦੇ, ਇੱਕ ਬੈਠਾ ਕਹਿੰਦਾ ਸੰਤੇ ਨਾ ਬਣ ਜਾਵਾਂ ਮੈਂ ਪਿੰਡ ਜਾ ਕੇ, ਪੈਸਾ ਕਰਕੇ ਇਕੱਠਾ ਫਿਰ ਇੱਥੇ ਸੰਸਥਾ ਇਹਨੂੰ ਚਲਾਈਏ, ਫਿਰ ਪੈਸਾ ਘਰੇ ਇਕੱਠੇ। ਸਿਆਣਾ ਬੈਠਾ ਸੀ, ਉਹ ਕਹਿੰਦਾ ਨਾ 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 ਨਾ, ਇਹ ਤਾਂ ਹੁਣੇ ਹੀ ਕਹਿਣਾ ਨਾ ਸਾਡੇ ਨਾਲ ਕੰਧ ਨਾਲ ਲੱਗਿਆ, ਜਿੱਦਣ ਤੂੰ ਸੰਤ ਬਣ ਗਿਆ, ਥੱਲੇ ਘੁੰਮਣ ਵਾਲੀਆਂ ਕੁਰਸੀਆਂ ਆ ਗਈਆਂ, ਮਿੱਤਰਾ ਤੈਂ ਸਾਡੇ ਵੱਲ ਝਾਕਣਾ ਨੀ, ਦੇਖ ਲਓ ਹੁਣ ਸੰਤ ਪਿੰਡ ਪਿੱਛੇ ਕੀ ਕਰਦੇ ਨੇ, ਸਿਰ ਦੀ ਜਿਹੜੀ ਮੈਚਿੰਗ ਆ ਉਹ ਸ਼ੂਆਂ ਦੇ ਨਾਲ ਆ, ਜੁੱਤੀਆਂ ਨਾਲ। ਓਹੋ ਹੋ ਰੱਬਾ ਮੇਰਿਆ, ਕੀ ਚੱਲ ਕੀ ਰਿਹਾ, ਜਿਹੜੀ ਮਰਸੀਡੀਜ਼ ਦੀ ਗੱਡੀ ਆ ਨਾ ਇੱਥੇ, ਤੰਮੇ ਬੈਕ ਕਹਿੰਦੇ ਆਪਾਂ, ਮਾਂ ਬਾਪ ਕਹਿੰਦੇ ਨੇ ਉਹ ਜਿਹੜੇ ਜਰਮਨ ਨੇ, ਉਹ 4.5 ਲੱਖ ਦੀ ਹੈ ਇੱਥੇ, 3.5-4 ਲੱਖ ਦੀ, ਤੇ ਉਹ ਜੇ ਇੱਥੇ ਦੇ ਹਿਸਾਬ ਨਾਲ 2.5 ਕਰੋੜ ਬਣ ਗਏ। ਉਹ ਪੰਜਾਬ ਦੇ ਵਿੱਚ, ਪੰਜਾਬ ਚ ਜਿਹੜੀ ਐਸ ਕਲਾਸ ਆ 2 ਕਰੋੜ ਦੀ ਹੈ, ਉਹ ਮਾਂ ਬਾਪ ਆ ਜਿਹੜੀ ਉਹ ਘੱਟੋ ਘੱਟ 4-5-6 ਕਰੋੜ ਦੀ ਹੈ, ਉਹਦੀਆਂ ਸਵਾਰੀਆਂ ਨੇ,
ਤੁਸੀਂ ਟ੍ਰਾਂਜੀਸ਼ਨ ਦੇਖ ਸਕਦੇ ਹੋ ਪਰ ਦਸਾਂ ਸਾਲਾਂ ਦੀ, ਕਿੱਥੇ ਪੈਸੂ ਰੋਡਵੇਜ ਦੀ ਬੱਸ ਹੈ, ਕਿੱਥੇ ਮਾਂ ਬਾਪ ਆ, ਕੀ ਕਰੋਗੇ, ਕੀ ਭਾਲਦੇ ਆ ਫਿਰ ਉੱਥੇ ਤੁਸੀਂ, ਕਿਹੜੀ ਕਿਹੜੀ ਕੌਮ ਤੇ ਕਿਹੜੀਆਂ ਗੱਲਾਂ ਉਹਦਾ, ਫਿਰ ਜਿਹਨਾਂ ਨਾ ਜਿਹਨਾਂ ਨੇ ਉਹ ਚੱਲਦੀ ਰੱਖਣੀ ਆ ਉਹਨਾਂ ਦੀਆਂ ਗੱਲਾਂ ਹੋਣਗੀਆਂ। ਔਰ ਇਹ ਹੁਣ ਤਾਂ ਆਪਾਂ ਤਾਂ ਆਪਣੀ ਗੱਲ ਕਰ ਸਕਦੇ ਕਿਉਂਕਿ ਸਾਰੀਆਂ ਕੌਮਾਂ ਚ ਇਹੋ ਹੈ, ਸਾਰੀਆਂ ਚ ਹੀ ਹੈ। ਬਾਬਾ ਰਾਮਦੇਵ ਦੇਖ ਲਓ, ਦੋਨੇ ਹਰਿਆਣੇ ਦੇ ਇੱਕ ਪਿੰਡ ਦਾ ਬੰਦਾ ਤੇ ਦੂਜਾ ਉੱਤਰਾਖੰਡ ਤੋਂ ਖਾਲੀ ਨੇਪਾਲ ਤੋਂ ਆਇਆ ਹੋਇਆ ਜੜੀਆਂ ਬੂਟੀਆਂ ਵਾਲਾ ਬਾਲ ਕਿਸ਼ਨ, ਇੱਕ ਫੜੀ ਲਾਉਂਦੇ ਲਾਉਂਦੇ ਕਿੱਥੇ ਕਹਾਣੀ ਤੁਹਾਨੂੰ ਪਤਾ ਐਮਪਾਇਰ ਕਿੱਡਾ ਉਹ ਕਹਿੰਦੇ ਕੁਆਂਟਲ ਤਾਂ ਸੋਨਾ ਢਲਦਾ ਹਰ ਰੋਜ਼ ਦੀ ਭਸਮ ਬਣਾਉਂਦੇ, ਇੱਕ ਕੁਆਂਟਲ ਨੇੜੇ ਦੇ ਬੰਦੇ ਨੇ ਦੱਸਿਆ। ਹੁਣ ਜੇ ਉੱਥੇ ਤੁਸੀਂ ਭਾਲਦੇ ਆ ਬਈ ਉੱਥੋਂ ਕੋਈ ਹੁਣ ਵਧੀਆ ਹੋਜੂ, ਵਧੀਆ ਨੀ ਹੋਣਾ, ਕਿਉਂਕਿ ਉਹ ਰੱਬ ਦਾ ਰੂਪ ਉਹਨਾਂ ਨੂੰ ਲੱਗਣ ਲੱਗ ਗਿਆ ਜਿਹੜਾ ਬੰਦਾ ਉਹਨਾਂ ਨੂੰ ਫੋਲੋ ਕਰਦਾ ਜਿਹੜਾ ਠੀਕ ਹੋ ਗਿਆ। ਇਉਂ ਹੀ ਸਾਡੀ ਕੌਮ ਚ ਜਿੱਥੇ ਤੁਸੀਂ ਜੁੜ ਗਏ ਕਿਸੇ ਨੇ ਤਰਾਰੇ ਦਿਖਾ ਤੇ ਜਾਂ ਫਸੇ ਨੂੰ ਕੱਢ ਲਿਆ ਕਿਤੇ ਕਿਤੇ ਗਵਰਨਮੈਂਟ ਦੇ ਕੰਮ ਚ ਜਾਂ ਕਿਤੇ, ਉਹ ਕਹਿੰਦਾ ਨਾ ਨਾ ਮੇਰਾ ਇਹੀ ਰੱਬ ਹੈ। ਜਗਤ ਗੁਰੂਆਂ ਨੂੰ ਅਸੀਂ ਛੱਡ ਕੇ ਹੁਣ ਦਾ ਜਿਹੜੇ ਮਾਨਸ ਨੇ ਜਿਹੜੇ ਹੁਣ ਦੇ ਨੇ ਉਹਨਾਂ ਨੂੰ ਗੁਰੂ ਕਹਿ ਰਿਹਾ ਸੀ, ਦਸੇ ਪਾਤਸ਼ਾਹ ਨੂੰ ਛੱਡ ਕੇ। ਇਹ ਸਾਡਾ ਹਰ ਇੱਕ ਦਾ ਨਿੱਜੀ ਗੇੜਾ, ਬਸ ਜਿਹਦਾ ਜਿੱਥੇ ਨਿੱਜੀ ਗੇੜਾ ਲੱਗ ਗਿਆ ਉਹ ਕਹਿੰਦਾ ਬਸ ਅੰਦਰ ਵੜ ਕੇ। ਛਪਾਰ ਦੇ ਮੇਲੇ ਤੇ ਇੱਕ ਤੰਬੂ ਦੇ ਵਿੱਚ ਗਧਾ ਨੀ ਸੀ ਖੜਾਤਾ ਉਹਨਾਂ ਦੇ ਅੰਦਰ, ਟਿਕਟ ਲਾਤੀ 100 ਰੁਪਇਆ, ਉਹਨੂੰ ਸਵਾਰ ਕੇ ਘਾਹ ਘੂ ਖੜਾ ਕੇ ਗੱਬੇ ਖੜਾਤਾ, 100-100 ਰੁਪਇਆ ਲੈ ਕੇ ਬੜੀ ਜਾਣ, ਜਿਹੜਾ 100 ਦੇ ਕੇ ਬਾਹਰ ਨਿਕਲ ਗਏ ਕੀ ਦੱਸੇ ਮੈਂ ਕੀ ਦੇਖ ਕੇ ਆਇਆ। ਉਹ ਕਹਿੰਦਾ ਬਾਈ ਕੀ ਆਉਂਦਾ, ਕਹਿੰਦਾ ਬਹੁਤ ਵਧੀਆ ਅੰਦਰ ਝਾਕੀ ਆ, ਜਾ ਵੜ ਤੂੰ ਕਹਿੰਦਾ ਛੇ 100 ਵਾਲਾ ਜਿਹੜਾ ਹੁਣ ਦੱਸੇ ਨਾ ਕੋਈ ਵੀ ਅੰਦਰ ਦਾ ਗਧਾ ਖੜਾਇਆ ਹੋਇਆ ਕੋਈ ਦੱਸੇ ਨਾ, ਇਉਂ ਹੀ ਹੈ ਇਹ ਜਿਹੜੇ ਜਿਹਦਾ ਮਤਲਬ ਸੂਤ ਲੱਗ ਗਿਆ ਕਿਤੇ ਕੁੰਡੀ ਅੜ ਗਈ ਉਹਨੇ ਤੁਹਾਡੇ ਨਾਲ ਫਿਰਦੇ ਡਿਊਲ ਪ੍ਰੋਸੈਸ ਚਲੇ ਜਾਣ, ਨਾਲੇ ਤੁਹਾਡੇ ਨਾਲ ਹੁੰਦੇ ਉਹਨੇ ਵਿਰੋਧ ਕਰਨਾ ਉਹ ਬੰਦੇ ਦਾ, ਦੂਜੇ ਬੰਨੇ ਉਹਦੀ ਉਹਨਾਂ ਨੇ ਯਾਰੀ ਪਾਈ, ਖਿਸਕ ਜਾਂਦੇ ਹਾਂ ਅਸੀਂ। ਪਰ ਸਭ ਤੋਂ ਬੜਾ ਸਰਵ ਸ਼ਕਤੀਮਾਨ ਆ ਜਿਹੜਾ ਉਹ ਸਾਹਿਬ ਹੈ ਜਿਹੜਾ ਪੱਥਰਾਂ ਦੇ ਵਿੱਚ ਤੁਹਾਨੂੰ ਸਾਂਭਦਾ, ਰਿਜ਼ਕ ਪੱਥਰਾਂ ਚ ਦਿੰਦਾ, ਉਹ ਤੁਹਾਨੂੰ ਸਾਂਭਣ ਵਾਲਾ। ਬੰਦੇ ਨੂੰ ਬੰਦਿਆਂ ਵਾਂਗੂ ਖੜਨਾ ਚਾਹੀਦਾ, ਅਸੀਂ ਕਮਿਊਨਿਟੀ ਦੇ ਤੌਰ ਤੇ ਇਕੱਠੇ ਰਹੀਏ, ਡਿਫਰੈਂਸ ਜਿਹੜਾ ਹੋਊਗਾ ਓਪੀਨੀਅਨ ਦਾ ਸਾਡਾ ਓਬੀਅਸਲੀ ਹੋਊਗਾ ਇੱਕ ਦੂਜੇ ਨਾਲ, ਪਰ ਇਹਦਾ ਉਹਦਾ ਇਹ ਥੋੜਾ ਮਤਲਬ ਅਸੀਂ ਇੱਕ ਦੂਜੇ ਦੇ ਬੈਰੀ ਹਾਂ। ਪਰ ਜਦ ਤੁਸੀਂ ਉਹ ਲੈਵਲ ਤੇ ਚਲੇ ਗਏ ਵੀ ਅਸੀਂ ਨੁਕਸਾਨ ਪਹੁੰਚਾਉਣਾ ਇੱਕ ਦੂਜੇ ਨੂੰ, ਫਿਰ ਉਹਦੇ ਬਾਅਦ ਘਰ ਨੂੰ ਵਾਪਸੀ ਨਹੀਂ ਹੁੰਦੀ ਹੈ। ਕਮਿਊਨਿਟੀ ਦੇ ਤੌਰ ਤੇ ਮੈਂ ਜਿਹੜਾ ਖਾਸ ਤੌਰ ਤੇ ਹੜਾਂ ਵਾਲੇ ਕੇਸ ਦੇ ਵਿੱਚ ਨਿੱਜੀ ਤੌਰ ਤੇ ਮੈਂ ਉਹਨੂੰ ਵੇਖਿਆ ਯਾਰ, ਜਿੰਨਾ ਦਰਦ ਦੇ ਵਿੱਚ ਅਸੀਂ ਗੱਲਾਂ ਕੀਤੀਆਂ 20 ਦਿਨ 25 ਦਿਨ, ਭਾਈਚਾਰੇ ਨੇ ਉਹਨਾਂ ਦਰਦ ਨਹੀਂ ਮਹਿਸੂਸ ਕੀਤਾ। ਆਮ ਸੋਰੀ ਟੂ ਸੇ, ਉਹਨਾਂ ਦੀ ਉਹ ਗੱਲ ਰਹਿ ਗਈ ਤੇ ਹੁਣ ਉਹ 2 ਮਹੀਨੇ ਹੋ ਗਏ ਕਿਸੇ ਪਾਸੇ ਗੱਲ ਨਹੀਂ ਬਣੀ ਹਾਲੇ ਤੱਕ। ਰਾਜਨੀਤਿਕ ਬੰਦਿਆਂ ਨੇ ਵਾਅਦੇ ਕੀਤੇ ਹੋਏ ਨੇ ਪਰ ਕੋਈ ਰਿਜ਼ਲਟ ਨਹੀਂ ਹੈ ਹਾਲੇ, ਕਦ ਆਊਗਾ ਰਿਜ਼ਲਟ? ਠੰਡੀ ਜਦ ਪੈ ਗਈ ਅੱਜ ਤੇ ਕੱਲ ਤੇ ਕੱਲ ਤੇ ਪਰਸੋਂ, ਪਰਸੋਂ ਤੇ ਚੌਥੇ, ਚੌਥੇ ਤੇ ਨਰਸੋਂ, ਬਸ ਮੇਹਰੇ ਕਰੇ ਸਾਹਿਬ। ਆਪਾਂ ਇਕੱਠੇ ਤੌਰ ਤੇ, ਇਕੱਠੇ ਤੌਰ ਤੇ ਮਤਲਬ ਇਹ ਨਹੀਂ ਵੀ ਅਸੀਂ ਇਕੱਠੇ ਹੋ ਕੇ ਕੋਈ ਕਿਲੇ ਭੰਨਣੇ ਨੇ, ਗੱਲ ਇਹ ਆ ਮਨੁੱਖਤਾ ਲਈ ਵੀ ਕੰਮ ਕਰੀਏ, ਆਪਣੇ ਲਈ ਵੀ ਕੰਮ ਕਰੀਏ, ਵਧੀਆ ਤਰੀਕੇ ਨਾਲ ਅਸੀਂ ਜੀਵੀਏ। ਗੁਲਾਮੀ ਆ ਜਿਹੜੀ ਉਹ ਸਰਵ ਸ਼ਕਤੀਮਾਨ ਦੀ ਹੋਵੇ, ਦਾਤੇ ਬੰਦੇ ਦੀ ਗੁਲਾਮੀ ਨਾ ਯਾਰ ਹੋਵੇ ਕਦੇ, ਇਹਦੇ ਨਾਲ ਤਾਂ ਇਸ ਜੱਗ ਤੋਂ ਜਿਉਣਾ ਚੰਗਾ, ਜਾਣਾ ਚੰਗਾ, ਸੋਰੀ ਇਸ ਇਹਦੇ ਨਾਲ। ਠਾਕਰ ਸਿੰਘ ਲਾਈਨ ਨੰਬਰ 2, ਤੁਸੀਂ ਸਾਹਿਬ ਇਹ ਤੇ ਹੋ। ਸਤਿ ਸ੍ਰੀ ਅਕਾਲ ਜੀ ਹਰਜੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ ਧਾਲੀਵਾਲ ਸਾਹਿਬ। ਦੇਖੋ ਜੀ, ਨਵੇਂ ਸਾਲ ਦੀਆਂ ਵਧਾਈਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਦੀਆਂ ਬਾਬੇ ਦੀਆਂ ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ, ਆਪਣੇ ਕਾਲਰਾਂ ਨੂੰ ਤੇ ਭਾਈਚਾਰੇ ਨੂੰ ਸਾਰਿਆਂ ਨੂੰ ਜੀ। ਹਰਜੀਤ ਸਿੰਘ ਗੱਲ ਜੀ, ਇਹ ਗੱਲਾਂ ਨਾ ਸੁੱਟ ਗਿਆ ਬਹੁਤ ਵਧੀਆ ਵੀ ਹੁਣ ਆਪਣੇ ਵਾਸਤੇ ਜਮਾ ਹੀ ਚੁੱਪ ਕਰ ਗਏ ਵੀ ਹੁਣ ਦੇਖ ਲੋ ਕਿਤੇ ਭੂਚਾਲ ਆਉਂਦਾ ਉਧਰ ਨੂੰ ਇਧਰ ਨੂੰ ਸਾਰੇ ਕਿੰਨਾ ਕੁਛ ਹੁੰਦਾ
ਇਹ ਭਾਈਚਾਰੇ ਦੀ ਮਦਦ ਕਰਨੀ ਚਾਹੀਦੀ ਆ। ਮੈਂ ਤਾਂ ਸਹਿਮਤ ਆ ਤੁਹਾਡੇ ਨਾਲ, ਜਿਹੜਾ ਤਿਲ ਫੁੱਲ ਜਿੰਨਾ ਵੀ ਕਿਸੇ ਦਾ ਪੈਂਦਾ ਪਾਓ, ਤੇ ਐ ਨਾ ਹੋਵੇ ਵੀ ਹੁਣ ਆਪਾਂ ਚੁੱਪੀ ਕਰਕੇ ਬਹਿ ਗਏ, ਹੁਣ ਭਚਾਲ ਆਉਂਦਾ ਕਿਤੇ ਉਧਰ ਜੰਮੂ ਕਸ਼ਮੀਰ ਚ ਕਿੱਥੇ ਤਾਈ ਜਾਂਦੇ ਆ ਸਾਰੇ ਖਾਲਸਾ ਏਡ ਵਾਲੇ ਹੋਰ ਵੀ, ਤੇ ਸਾਰੀਆਂ ਜਥੇਬੰਦੀਆਂ ਨੂੰ ਤੇ ਭਾਈਚਾਰੇ ਨੂੰ ਚਾਹੀਦਾ ਵੀ ਕਿੰਨਾ ਫਰਕ ਤਾਂ ਕੁਛ ਨੀ ਪੈਂਦਾ ਹੁੰਦਾ, ਜਿਵੇਂ ਕਹਿੰਦੇ ਆ ਬਈ ਚੂਲੀ ਚੂਲੀ ਨਾ ਦਰਿਆ ਵਗ ਜਾਂਦਾ ਤੇ ਕੜਾਹੇ ਭਰ ਜਾਂਦੇ ਆ, ਤੇ ਇਹ ਕਾਫੀ ਚਾਹੀਦੀ ਆ ਜੀ। ਗੱਲ ਸਾਹਿਬ ਸਤਿ ਸ੍ਰੀ ਅਕਾਲ ਜੀ, ਬਹੁਤ ਤੁਹਾਡਾ ਧੰਨਵਾਦ, ਚੜ੍ਹਦੀ ਕਲਾ ਚ ਰਹੋ। ਧੰਨਵਾਦ ਜੀ, ਧੰਨਵਾਦ। ਸਾਹਿਬ ਅਵਤਾਰ ਸਿੰਘ ਜੀ ਲਾਈਨ ਨੰਬਰ 3। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਹਿਬ। ਗਿੱਲ ਸਾਹਿਬ ਤੁਹਾਨੂੰ ਤੇ ਤੁਹਾਡੇ ਸਾਰੇ ਸੁਣ ਵਾਲੇ ਸੁਰਖਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਗਿੱਲ ਸਾਹਿਬ ਤੁਹਾਨੂੰ ਵੀ ਬਹੁਤ ਬਹੁਤ। ਜਿਹੜੀ ਫਲੱਡ ਆਈ ਗੱਲ, ਉਹ ਤਾਂ ਮੇਰੇ ਖਿਆਲ ਚ ਨੀ ਸਰਕਾਰ ਇੰਨੇ ਪੈਸੇ ਕਦੀ ਦਊਗੀ, ਨਾ ਗਵਰਨਮੈਂਟ ਕਿਸੇ ਕੋਲ ਇੰਨਾ ਪੈਸਾ ਹੀ ਹੁੰਦਾ ਵੀ ਉਹ ਮਿਲੀਅਨਸ ਆਫ ਡਾਲਰ ਜਿਹੜੇ ਆ ਉਹ ਦੇ, ਪਰ ਇੱਕ ਡੈਫੀਨੇਟਲੀ ਦੇ ਸਕਦੀ ਹੋਵੇ। ਇੱਕ ਡੈਫੀਨੇਟਲੀ ਇਹ ਤੇ ਦੇਖਣ ਵਾਲੀ ਗੱਲ ਆ ਵੀ ਜਿਹੜੇ ਲੋਕਾਂ ਚ ਉੱਥੇ ਫਲੱਡ ਕਵਰੇਜ ਨਹੀਂ ਸੀ ਉਹ ਕਿਉਂ ਨਹੀਂ ਸੀ, ਜਾਂ ਫਲੱਡ ਪ੍ਰੋਨ ਏਰੀਆ ਉਹ ਪਹਿਲਾਂ ਡਿਕਲੇਅਰ ਕਰਦੀਆਂ, ਜਿਹੜੀ ਤੁਹਾਡੀ ਇੰਸ਼ੋਰੈਂਸ ਕਰਦਾ ਵੀ ਇਹ ਤੁਹਾਡਾ ਇਹ ਜਿਹੜਾ ਘਰ ਆ ਫਲੱਡ ਏਰੀਏ ਚ ਕਵਰਡ ਨੀ ਹੈਗਾ, ਅਸੀਂ ਇਹ ਮਤਲਬ ਪੈਸੇ ਤੁਹਾਡੇ ਤੋਂ ਲਈ ਜਾ ਰਹੇ ਪਰ ਤੁਹਾਡੇ ਫਲੱਡ ਦੀ ਇੰਸ਼ੋਰੈਂਸ ਨੀ, ਇਹ ਚੀਜ਼ਾਂ ਡੈਫੀਨੇਟਲੀ ਇਨਵੈਸਟੀਗੇਟ ਕੀਤੀਆਂ ਜਾ ਸਕਦੀਆਂ। ਬਾਕੀ ਤਾਂ ਮੇਰੇ ਖਿਆਲ ਚ ਲੋਕਾਂ ਨੂੰ ਇਕੱਠੇ ਹੋ ਕੇ ਐਜ ਏ ਕਮਿਊਨਿਟੀ, ਕਿਉਂਕਿ ਉੱਥੇ ਆਪਣੀ ਮੇਜਰ ਆਪਣੀ ਕਮਿਊਨਿਟੀ ਆ, ਦੂਜੀ ਕਮਿਊਨਿਟੀ ਘੱਟ ਸੀ, ਆਪਾਂ ਨੂੰ ਇਹ ਰਲ ਮਿਲ ਕੇ ਕਰਨੇ ਪੈਣੇ। ਮੇਰੇ ਵੱਲ ਸਰਕਾਰਾਂ ਕੋਲੋਂ ਤਾਂ ਨਾ ਐਕਸਪੈਕਟ ਕਰਨਾ ਚਾਹੀਦਾ, ਨਾ ਸਰਕਾਰਾਂ ਕੋਲ ਕਦੀ ਹੁੰਦਾ ਹੀ ਆ ਵੀ ਇੰਨੇ ਬਿਲੀਅਨਸ ਆਫ ਡਾਲਰ ਸਰਕਾਰਾਂ ਏਦਾਂ ਕਿਸੇ ਡੈਮੇਜ ਪੇ ਕਰ ਸਕਦੀਆਂ ਹੋਣ ਜਾਂ ਕਰਨ, ਕਦੀ ਕਰਦੀ ਕਦੀ ਨੀ ਕਰਦੀਆਂ ਜੀ। ਥੈਂਕ ਯੂ ਜੀ, ਧੰਨਵਾਦ ਜੀ। ਬਿਲਕੁਲ ਠੀਕ ਆ ਜੀ ਇਹ ਗੱਲ, ਮੈਂ ਮੰਨਦਾ ਬਈ ਬਿਲਕੁਲ ਸਰਕਾਰਾਂ ਦੇ ਕੋਲ ਜਿਹੜੀ ਤਾਕਤ ਨਹੀਂ, ਫਿਰ ਸਾਨੂੰ ਮੇਰੇ ਖਿਆਲ ਆਪਣੇ ਤੌਰ ਤੇ ਭਾਈਚਾਰੇ ਨੂੰ ਥੋੜੀ ਬਹੁਤੀ ਮਦਦ ਜ਼ਰੂਰ ਉਹਨਾਂ ਦੀ ਕਰਨੀ ਚਾਹੀਦੀ ਹੈ। ਸਰਕਾਰਾਂ ਦੇ ਕੋਲ ਫੰਡਿੰਗ ਵਗੈਰਾ ਤਾਂ ਇਸ ਦੇ ਬਾਰੇ ਹੋਊਗੀ ਜੇ ਕੋਈ ਕੁਦਰਤੀ ਹੁੰਦਾ ਹੈ ਜਾਂ ਇਹੋ ਜਿਹੀ ਕੋਈ ਗੱਲ ਹੁੰਦੀ ਹੈ, ਤੇ ਪਰ ਕੁਛ ਵੀ ਹੋਵੇ ਉਹਨਾਂ ਦੀ ਵੈਲਫੇਅਰ ਲਈ ਕੁਛ ਨਾ ਕੁਛ ਹੋਣਾ ਚਾਹੀਦਾ। ਉਹ ਮੈਂ ਕੁਦਰਤੀ ਗੱਲ ਯਾਦ ਆ ਗਈ, ਇਹ ਗੱਲ ਕਰ ਰਿਹਾ ਸੀ ਮੈਂ ਬਈ ਕੀ ਹੋ ਰਿਹਾ। ਤੋ ਕੋਸ਼ਿਸ਼ ਕਰੀਏ ਜੀ ਆਪਾਂ ਵੱਧ ਤੋਂ ਵੱਧ ਕਿ ਅਸੀਂ ਇਸ ਜ਼ਿੰਦਗੀ ਦੇ ਵਿੱਚ ਰਹਿੰਦਿਆਂ ਹੋਇਆਂ ਸੁਚੱਜਾ ਹੀ ਕੰਮ ਕਰੀਏ। ਹਿਸਾਬ ਕਿਤਾਬ ਤਾਂ ਸਾਰਿਆਂ ਨੂੰ ਅਕਾਊਂਟੇਬਿਲਿਟੀ ਵੀ ਹੈ ਤੇ ਦੇਣਾ ਵੀ ਪੈਣਾ। ਕਈ ਵਾਰ ਇਹ ਹੁੰਦਾ ਵੀ ਅੱਖੋਂ ਪਰੇ ਜੱਗ ਮਰੇ ਬਾਅਦ ਦੀ ਕੀ ਗੱਲ ਹੈ, ਇੱਥੇ ਨਾ ਹੋਵੇ, ਉਹ ਵਿਧਾਤਾ ਦੇ ਹੱਥ ਹੈ ਸਾਰਾ ਕੁਛ ਨੂੰ ਤਾਂ, ਪਰ ਖਿਆਲ ਰੱਖਣ ਦੀ ਲੋੜ ਹੈ।